मेरे ख्याल नाल शायद मैनू नहीं पता भी परमात्मा जां कुदरत तुहाडे विच भर के रखदी आ उह चीज़ां, उहनां नूं कोई कढ़न वास्ते कोई जरिया भी हुंदा। सो मेरे वास्ते जरिया बन के आए मेरे हसबैंड, जिन्हां ने मेरे अंदरों मतलब ये कढ़िया कि तू भी कुछ कर सकदी आ। मैं कदे सोचिया भी नहीं सीगा कि मैं बनूंगी कोई आर्टिस्ट, बनूंगी है ना, काम करूंगी फिल्मों में काम करूंगी, इदां दा मैं कुछ सोचिया भी नहीं सीगा। बट वो एक जरिया बने, शायद कुदरत ने एक जरिया बनाया कि मैं अज इत्थे बैठी हाँ, थिएटर करके बैठी हाँ, तो जे मैं फिल्मा भी कर रही हाँ तो भी थिएटर केवल धालीवाल सर उत्थे बैठे प्ले देखते सीगे, उन्होंने लग्या कि गिदना ही सी। अच्छा हाँ, वो बाद च दस्या हरदीप गिल भाजी नीता देवगन, मैं कहा नहीं मैं तो गिर गई सी, वो सट लग गई, फिर काफ़ी टाइम मेरा मोढ़ा नहीं ठीक हुआ सी। यही डिफरेंस है कैमराज दे विच ता कट कर लो है ना, तुसी रेस्ट कर लो, बट स्टेज ता कुछ नहीं कर सकते। निरपै कहते जिहड़ियां प्रॉब्लमां मैनू आईयां ने घट्टो घट्ट इहनू ना आउण, कल नू लोक इहनू ना कुछ बोलण, तां उह हुण जिहड़ी स्टेज आ जोबन ओपन एयर थिएटर पटियाला उह सारिआं लई ओपन ही आ, कोई भी आके उत्थे प्ले कर सकदा, कोई भी आके उत्थे रिहर्सल कर सकदा। ईवन उत्थे जिहड़े बच्चे हुंदे आ फ्री ऑफ कॉस्ट निरपै उहनां नू एक्टिंग क्लासेस दिंदे आ, घर भी इदां ही हुंदा। मेरे हसबैंड भी कहिंदे हुंदे ने जे घर कोई नहीं होता तो मैं बहुत काम कर दी, बहुत सारा कुछ साफ कर, ये कर, वो कर, डस्टिंग कर, है ना। वो मैं कहेंगे एक दिन मैं सारी बाहर चले जाना, तू सारे घर की सफाई कर दे। मैं बिजी रहना पसंद करती हाँ, तो अपना जो दिमाग है वो होर पास नहीं जाता। जे फ्रस्ट्रेट बंदा तो हों जो वेला हों। नहीं नहीं मैं इदा कुछ सोचा नहीं होया, मैं जस्ट अपने लिए स्टिच कर लेनी हूँ, तो जा मैं घरदों लिए कर दी हूँ, अपनी सिस्टर लिए कर दी सी, अपनी भरजाई लिए कर दी सी, अदरवाइज नहीं। अजय मैं हाँ मैं एक सूट स्टिच करके देना है तनु गरेवाल। अच्छा। तनु ने मैं क्या होया कि तुम देना है मैं स्टिच करके, मैं उन्होंने जरूर देना, अदरवाइज मेरा उदा का प्लान कुछ नहीं है। जी वेलकम टू बल्ले बॉली मैगजीन, यू आर इन कॉन्वर्सेशन विद साक्षी पाठक। किवें हो तुसी? मैं वधिया, तुसी दसो। बस वधिया, तुहानू ना देख के गल याद आ गई मैनू। अजकल कहिंदे आ ना कि योर 40s इज न्यू 20s, ते अजकल जमाना गया जदों आपां एज लुकांदे सी, ते तुसी किवें एक्सप्लेन करोगे अपने 40s? मैनू तो हजे भी नहीं लगता हैगा, मैं तुहानू सच्ची गल दसा, मैनू लगता हुंदा जिद्दां मैं बचपन च शरारतां करदी फिरदी हुंदी सीगी, मेरा बेटा भी हुण 20 दे विच है, पर मैनू लगता ही नहीं कि वह भी एड्डा वड्डा हो गया कि मैं वड्डी हो गई है ना। तो जदों मेरे नाल दियां कोई फ्रेंड्स मैनू मिलदियां ने तो उन्होंने देख के मैं लगता हुंदा हाँ सच्ची मैं वड्डी हो गई। सानू भी नहीं लग रहा देख के, ता ही मैं कन्फ्यूज्ड हाँ कि तुसी बिल्कुल 25-20 इसी एज वाले लग रहे हो। थैंक यू, मेरे तो ज़्यादा एनर्जी है थोड़े को। राज जी थोड़े जे एक्टिंग करियर की गल करिए तो पिछे की कहानी बहुत इंट्रस्टिंग है, तुसी व्याह तो बाद अपना करियर जिहड़ा एक्टिंग करियर है वो स्टार्ट किया, तो ये वाले क्वेश्चन नहीं मैं करूँगी क्योंकि तुसी बहुत बार इंटरव्यूज़ दे विच ये कहानी दसी हुई है। पर आई वॉन्ट यू टू टेक बैक टू योर थिएटर डेज, जो तुसी थिएटर विच सीखना शुरू किया ते तुसी शुरू तो शुरू कर सकते हो कि हाँ। की ओ डेज सीगे थोड़े? पहला तो मैनू स्टेज का कोई एक्सपीरियंस भी नहीं सीगा है ना, जदों मैनू मौका मिलिया सी मेरे हसबैंड इस लाइन दे विच मैनू लेके आए सी, उहदे पिछे भी एक कहानी सी कि उन्होंने जिहड़ी कुड़ी प्ले वास्ते तैयार कीती सी मौके दे ते मतलब कुछ दिन पहला वह कुड़ी काम छड के चले गई, तो इन्हों का प्ले कितने करना सीगा, ਤਾਂ ਇਹਨਾਂ ਨੇ ਉਦੋਂ ਮੇਰਾ ਬੇਟਾ ਹੋਇਆ ਸੀਗਾ 3 ਕੁ ਮਹੀਨੇ ਦਾ ਸੀ, ਤਾਂ ਇਹਨਾਂ ਨੇ ਮੈਨੂੰ ਆ ਕੇ ਕਿਹਾ ਕਿ ਇੱਦਾਂ ਤੈਨੂੰ ਕੰਮ ਕਰਨਾ ਪੈਣਾ ਹੈ ਸਾਡਾ ਤਾਂ ਕੰਮ ਸਾਰ ਹੈ ਨਾ, ਅਤੇ ਮੈਂ ਇਹਨਾਂ ਨਾਲ ਫਿਰ ਉਹ ਪਲੇ ਕੀਤਾ ਸੀਗਾ ਬਹੁਤ ਡਰ ਕੇ ਝਿਜਕ ਕੇ, ਅਤੇ ਫਿਰ ਮੈਂ ਕਰਨਾ ਸਟਾਰਟ ਕੀਤਾ। ਪਹਿਲਾਂ 2-4 ਪਲੇ ਮੈਨੂੰ ਬਹੁਤ ਹੈਜੀਟੇਸ਼ਨ ਹੁੰਦੀ ਸੀਗੀ, ਅਤੇ ਫਿਰ ਉਸ ਤੋਂ ਬਾਅਦ ਜਦੋਂ ਹੌਲੀ ਹੌਲੀ ਕੰਮ ਕੀਤਾ ਤਾਂ ਮੈਨੂੰ ਆਦਤ ਜੀ ਹੋ ਗਈ ਕਿ ਮੈਨੂੰ ਵਧੀਆ ਲੱਗਣ ਲੱਗ ਗਿਆ, ਮੈਨੂੰ ਲੱਗਦਾ ਸੀਗਾ ਕਿ ਸਾਹਮਣੇ ਲੋਕ ਬੈਠੇ ਆ ਅਤੇ ਮੈਂ ਉਹਨਾਂ ਨਾਲ ਇੰਟਰੈਕਟ ਕਰ ਰਹੀ ਹਾਂ, ਉਹ ਇਮੋਸ਼ਨਸ ਆਉਣ ਲੱਗ ਗਏ, ਉਹ ਸਾਰਾ ਕੁਛ ਹੈ ਨਾ ਜਿੱਦਾਂ ਦਾ ਮਤਲਬ ਕਰੈਕਟਰ ਕਰਨਾ ਉੱਦਾਂ ਦਾ ਹੀ ਫੀਲ ਆਉਣਾ, ਜੇ ਵੱਡੀ ਔਰਤ ਦਾ ਕਰਨਾ ਤਾਂ ਵੱਡਾ ਉਹੀ ਵਾਲਾ ਫੀਲ ਹੋਣਾ ਹੈ ਨਾ, ਤਾਂ ਉਹ ਜ਼ਿੰਦਗੀ ਜਿਉਣਾ ਵਧੀਆ ਲੱਗਣ ਲੱਗ ਗਿਆ।
ਅਤੇ ਬਹੁਤ ਕੁਛ ਕਹਾਇਆ ਉਹਨਾਂ ਦਿਨਾਂ ਦੇ ਵਿੱਚ, ਬਹੁਤ ਰਿਸ਼ਤੇਦਾਰਾਂ ਨੇ ਬਹੁਤ ਕੁਛ ਕਿਹਾ। ਅਤੇ ਬਟ ਜਦੋਂ ਆਪਣਾ ਪਾਰਟਨਰ ਜਿਹੜਾ ਤੁਹਾਡਾ ਲਾਈਫ ਪਾਰਟਨਰ ਤੁਹਾਡੇ ਨਾਲ ਹੁੰਦਾ, ਫਿਰ ਉਹਨਾਂ ਗੱਲਾਂ ਦੇ ਕੋਈ ਮਾਇਨੇ ਨਹੀਂ ਹੁੰਦੇ। ਜੇ ਉਹ ਉਹਦਾ ਸਾਥ ਹੋਵੇ ਅਤੇ ਉਹਦਾ ਥਾਪੜਾ ਹੋਵੇ ਹੈ ਨਾ ਨਾਲ, ਤਾਂ ਫਿਰ ਕੋਈ ਇੱਦਾਂ ਦਾ ਮੈਂ ਮਤਲਬ ਉਹਨਾਂ ਨੂੰ ਸੋਚਣਾ ਹੀ ਬੰਦ ਕਰਤਾ ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਸੀ। ਬਹੁਤ ਚੀਜ਼ਾਂ ਸਹੀਆਂ ਨੇ ਕਹੀਆਂ ਨੇ ਲੋਕਾਂ ਨੇ, ਅਤੇ ਫਿਰ ਮਤਲਬ ਮੈਨੂੰ ਚੰਗਾ ਲੱਗਣ ਲੱਗ ਗਿਆ। ਮੈਂ ਕੰਮ ਕਰਦੀ ਅਤੇ ਫਿਰ ਮੈਨੂੰ ਹੁੰਦਾ ਸੀਗਾ ਰਿਹਰਸਲ 'ਤੇ ਜਾਣਾ ਹੈ, ਉਹ ਵਧੀਆ ਲੱਗਦਾ ਸੀਗਾ। ਅਤੇ ਬੇਟਾ ਵੀ ਨਾਲ ਹੀ ਹੁੰਦਾ ਸੀ ਜਦੋਂ ਰਿਹਰਸਲ 'ਤੇ ਜਾਂਦੀ ਸੀਗੀ ਉਹ, ਮਤਲਬ ਜਿਹੜੇ ਸਕੂਲ ਦੇ ਵਿੱਚ ਅਸੀਂ ਰਿਹਰਸਲ ਕਰਦੇ ਹੁੰਦੇ ਸੀਗੇ, ਅਮਲੋਹਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੀਗਾ, ਉਹਦੀ ਸਟੇਜ 'ਤੇ ਅਸੀਂ ਰਿਹਰਸਲਾਂ ਕਰਦੇ ਸੀਗੇ ਛੁੱਟੀ ਤੋਂ ਬਾਅਦ। ਅਤੇ ਬੇਟਾ ਵੀ ਉੱਥੇ ਖੇਡਦਾ ਹੁੰਦਾ ਸੀਗਾ, ਅਤੇ ਉੱਥੇ ਜਿਹੜੀ ਬੱਕਰੀ ਦੇ ਲੇਲੇ ਹੁੰਦੇ ਆ ਉਹ ਵੀ ਖੇਡਦੇ ਹੁੰਦੇ ਸੀ। ਅਤੇ ਮੇਰੇ ਕੋਲ ਹੁਣ ਵੀ ਫੋਟੋਜ਼ ਪਈਆਂ ਨੇ, ਇੱਕ ਪਾਸੇ ਬੇਟਾ ਦੁੱਧ ਪੀ ਰਿਹਾ ਸ਼ੀਸ਼ੀ ਦੇ ਵਿੱਚ, ਅਤੇ ਇੱਕ ਪਾਸੇ ਜਿਹੜਾ ਉਹ ਲੇਲਾ ਸ਼ੀਸ਼ੀ ਦੇ ਵਿੱਚ ਦੁੱਧ ਪੀ ਰਿਹਾ। ਸੋ ਇੱਦਾਂ ਦਾ ਸੀਗਾ, ਬਹੁਤ ਵਧੀਆ ਸੀਗਾ, ਮੈਨੂੰ ਚੰਗਾ ਲੱਗਦਾ ਸੀਗਾ। ਮਤਲਬ ਅਲੱਗ ਅਲੱਗ ਕੰਸੈਪਟ ਲੈ ਕੇ ਆਉਂਦੇ ਹੈ ਨਾ, ਮਤਲਬ ਮੈਂ ਪਹਿਲਾਂ ਸਾਹਿਤ ਤੋਂ ਬਹੁਤ ਦੂਰ ਸੀ, ਇਹਦੇ ਨਾਲ ਨਾ ਮੈਂ ਸਾਹਿਤ ਦੇ ਬਹੁਤ ਨੇੜੇ ਆ ਗਈ। ਮੈਨੂੰ ਸਾਹਿਤ ਪੜ੍ਹਨਾ ਚੰਗਾ ਲੱਗਣ ਲੱਗ ਗਿਆ, ਕਵਿਤਾਵਾਂ ਪੜ੍ਹਨੀਆਂ ਚੰਗੀਆਂ ਲੱਗਣ ਲੱਗ ਗਈਆਂ, ਕਿਉਂਕਿ ਮੇਰੇ ਹਸਬੈਂਡ ਰਾਈਟਰ ਸੀਗੇ ਅਤੇ ਪਹਿਲਾਂ ਕਵਿਤਾਵਾਂ ਲਿਖਦੇ ਸੀ, ਹੁਣ ਪਲੇ ਜ਼ਿਆਦਾ ਲਿਖਦੇ ਆ। ਸੋ ਮੈਂ ਪੜ੍ਹਨਾ ਸ਼ੁਰੂ ਕੀਤਾ ਥੋੜ੍ਹਾ ਥੋੜ੍ਹਾ, ਪਹਿਲਾਂ ਲਿਖਣਾ ਵੀ ਸਟਾਰਟ ਕੀਤਾ ਸੀਗਾ, ਫਿਰ ਲਿਖਣ ਦਾ ਹੁਣ ਤਾਂ ਟਾਈਮ ਲੱਗਦਾ ਨਹੀਂ, ਬਟ ਮੈਂ ਕਵਿਤਾਵਾਂ ਲਿਖਣੀਆਂ ਜ਼ਰੂਰ ਸਟਾਰਟ ਕੀਤੀਆਂ ਸੀ। ਇੱਕ ਮੈਂ ਪਲੇਅ ਵੀ ਲਿਖਿਆ ਸੀਗਾ, ਧੀਆਂ ਹੋਣ ਨਿਲਾਮ, ਅਤੇ ਉਹ ਵੀ ਮੇਰੇ ਜਿਨ੍ਹਾਂ ਕੋਲ ਮੈਂ ਐਮ ਫਿਲ ਕੀਤੀ ਸੀ ਉਹਨਾਂ ਸਰ ਨੂੰ ਮੈਂ ਪੜ੍ਹਾਇਆ ਸੀ, ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਮੈਂ ਛਪਵਾਉਣਾ ਹੈ। ਅਤੇ ਬਸ ਇੱਦਾਂ ਮਤਲਬ ਮੈਂ ਥੀਏਟਰ ਨਾਲ ਜੁੜੀ, ਬਹੁਤ ਸਾਰੇ ਐਕਸਪੀਰੀਅੰਸ ਜਿਹੜੇ ਲਾਈਫ ਦੇ ਹੰਢਾਏ, ਅੱਛਾ ਲੱਗਦਾ। ਤੁਸੀਂ ਸਾਈਕਲ 'ਤੇ ਮੈਂ ਸੁਣਿਆ ਨਾਟਕ ਕਰਨ ਵੀ ਜਾਂਦੇ ਸੀਗੇ ਆਪਣੇ ਹਸਬੈਂਡ ਦੇ ਨਾਲ, ਅਤੇ ਉਹ ਜਿਹੜਾ ਟਾਈਮ ਸੀ ਉਹ ਕਿਵੇਂ ਦਾ ਸੀ? ਹਾਂ, ਜਦੋਂ ਸਾਡਾ ਵਿਆਹ ਹੋਇਆ, ਮਤਲਬ ਨਿਰਭੈ ਜਿਹੜੇ ਕਾਮਰੇਡ ਖਿਆਲਾਂ ਦੇ ਆ, ਇਹਨਾਂ ਨੇ ਮੇਰੇ ਪੇਕਿਆਂ ਤੋਂ ਕੋਈ ਦਾਜ ਦਹੇਜ ਕੁਛ ਨਹੀਂ ਲਿਆ। ਅਤੇ ਹੁਣ ਜੇ ਕੁਛ ਨਹੀਂ ਲਿਆ ਮੀਨਸ ਫਿਰ ਸਾਡੇ ਕੋਲ ਮੋਟਰਸਾਈਕਲ ਜਾਂ ਬਾਈਕ ਜਾਂ ਕੁਛ ਇੱਦਾਂ ਦਾ ਨਹੀਂ ਸੀਗਾ। ਅਤੇ ਫਿਰ ਅਸੀਂ, ਮੈਂ ਟਿਊਸ਼ਨ ਪੜ੍ਹਾ ਪੜ੍ਹੂ ਕੇ ਅਸੀਂ ਇੱਕ ਪੁਰਾਣਾ ਸਕੂਟਰ ਲਿਆ ਸੀ ਉਹਨਾਂ ਟਾਈਮਾਂ ਦੇ ਵਿੱਚ, 350 ਰੁਪਏ ਦਾ ਉਹ ਸਾਈਕਲ ਲਿਆ ਸੀ, ਉਹ ਮੈਂ 8ਵੀਂ 'ਚ ਲਿਆ ਸੀ 350 ਰੁਪਏ ਦਾ। ਹਾਂਜੀ, ਅਤੇ ਫਿਰ ਉਹ ਸਕੂਟਰ 'ਤੇ ਵੀ ਅਸੀਂ ਨਾਟਕ ਕੀਤੇ ਆ, ਫਿਰ ਮੋਟਰਸਾਈਕਲ ਲਿਆ, ਮੋਟਰਸਾਈਕਲ 'ਤੇ ਵੀ ਨਾਟਕ ਕੀਤੇ। ਅਤੇ ਜਦੋਂ ਸਮਾਨ ਲੈ ਕੇ ਮੋਟਰਸਾਈਕਲ 'ਤੇ ਜਾਂਦੇ ਸੀ ਤਾਂ ਕਈ ਵਾਰ ਰਸਤੇ 'ਚ ਲੋਕ ਬੈਠੇ ਹੁੰਦੇ ਸੀ, ਉਹ ਮਜ਼ਾਕ ਵੀ ਕਰਦੇ ਸੀ ਵੀ ਆ ਚੱਲੇ, ਲਾਈਕ ਉੱਦਾਂ ਦੀਆਂ ਚੀਜ਼ਾਂ ਵੀ ਬਹੁਤ ਵਾਪਰਦੀਆਂ ਸੀਗੀਆਂ, ਪਰ ਚਲੋ ਚਾਲ ਆਪਾਂ ਚੱਲੀ ਗਏ। ਸੋ ਕਾਫੀ ਟਾਈਮ ਅਸੀਂ ਮੋਟਰਸਾਈਕਲ 'ਤੇ ਜਾਂਦੇ ਰਹੇ, ਫਿਰ ਹੌਲੀ ਹੌਲੀ ਅਸੀਂ ਗੱਡੀ ਲਈ, ਫਿਰ ਅਸੀਂ ਪਿੰਡਾਂ 'ਚ ਜਾਂਦੇ, ਲਗਭਗ ਅਸੀਂ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਨਾਟਕ ਕੀਤੇ। ਉਦੋਂ ਫਿਰ ਤੁਹਾਡੇ ਪੇਰੈਂਟਸ ਦੇ ਕੀ ਰਿਐਕਸ਼ਨ ਸੀਗੇ ਤੁਹਾਡੇ ਪੇਰੈਂਟਸ ਦੇ? ਮੇਰੇ ਪੇਰੈਂਟਸ ਦੇ, ਮੇਰੇ ਮੰਮਾ ਨੇ ਤਾਂ ਨਹੀਂ ਕਦੀ ਕੁਛ ਵੀ ਕਿਹਾ ਸੀਗਾ, ਪਾਪਾ ਜੀ ਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਸੀਗਾ ਵੀ ਲੋਕ ਕੀ ਕਹਿਣਗੇ, ਹੈ ਨਾ। ਅਤੇ ਉਹ ਹਮੇਸ਼ਾ ਮੈਨੂੰ ਕਹਿੰਦੇ ਸੀਗੇ ਵੀ ਤੂੰ ਇਹ ਛੱਡ, ਇਹ ਕੰਮ ਨਾ ਕਰ, ਹੈ ਨਾ। ਬਟ ਮੰਮੀ ਕਹਿੰਦੇ ਸੀਗੇ ਕਿ ਹੁਣ ਵਿਆਹ 'ਤੇ ਹੀ ਵਰਤੀ, ਹੁਣ ਤੁਹਾਨੂੰ ਕੀ, ਉਹਦੇ ਘਰ ਵਾਲਾ ਜੋ ਕਰਾਉਂਦਾ ਕਰਿਆ ਵੀ, ਹੈ ਨਾ। ਫਿਰ ਮੈਂ ਉਹ, ਸੋ ਪਾਪਾ ਜੀ ਵੀ ਹੁਣ ਤਾਂ, ਜਦੋਂ ਇੱਕ ਮੇਰਾ ਨਾਟਕ ਸੀਗਾ 2015 ਦੇ ਵਿੱਚ ਮੈਂ ਕੀਤਾ ਸੀ ਸੁੰਦਰੀ, ਜਦੋਂ ਉਹਦੇ ਬਾਰੇ ਪਾਪਾ ਜੀ ਨੂੰ ਪਤਾ ਲੱਗਿਆ ਸੀ ਨਾ, ਫਿਰ ਉਹ ਤੋਂ ਬਾਅਦ ਜਦੋਂ ਲੋਕਾਂ ਨੇ ਪ੍ਰੇਜ਼ ਕੀਤੀ ਅਤੇ ਫਿਰ ਮੈਨੂੰ ਕਹਿੰਦੇ ਠੀਕ ਹੈ ਤੂੰ ਕਰ ਲਾ। ਅਤੇ ਥੀਏਟਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਰੋਲ ਹੈ ਤੁਹਾਡੇ ਪ੍ਰੋਫੈਸ਼ਨ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ? ਕਿਉਂਕਿ ਤੁਹਾਡਾ ਬੇਟਾ ਵੀ ਹੈ ਜੋ ਉਹ ਵੀ ਥੀਏਟਰ ਆਰਟਿਸਟ ਹੈ, ਥੀਏਟਰ ਕਰ ਰਿਹਾ, ਅਤੇ ਕੀ ਇੰਪੋਰਟੈਂਸ ਹੈ ਤੁਹਾਡੀ ਲਾਈਫ ਦੇ ਵਿੱਚ ਥੀਏਟਰ ਦੀ? ਮੈਂ ਜੇ ਹੁਣ ਬੈਠੀ ਹਾਂ ਤਾਂ ਇੱਥੇ ਤੁਹਾਡੇ ਕੋਲ ਥੀਏਟਰ ਕਰਕੇ ਬੈਠੀ ਹਾਂ, ਕਿਉਂਕਿ ਮੇਰਾ ਸਟੇਜ ਨਾਲ ਕੋਈ ਨਾਤਾ ਨਹੀਂ ਸੀ, ਮੈਂ ਥੀਏਟਰ ਕੀਤਾ। ਅਤੇ ਮੇਰੇ ਖਿਆਲ ਨਾਲ ਸ਼ਾਇਦ, ਮੈਨੂੰ ਨਹੀਂ ਪਤਾ ਵੀ ਪਰਮਾਤਮਾ ਜਾਂ ਕੁਦਰਤ ਤੁਹਾਡੇ ਵਿੱਚ ਭਰ ਕੇ ਰੱਖਦੀ ਆ ਉਹ ਚੀਜ਼ਾਂ, ਉਹਨਾਂ ਨੂੰ ਕੋਈ ਕੱਢਣ ਵਾਸਤੇ ਕੋਈ ਜ਼ਰੀਆ ਵੀ ਹੁੰਦਾ। ਸੋ ਮੇਰੇ ਵਾਸਤੇ ਜ਼ਰੀਆ ਬਣ ਕੇ ਮੇਰੇ ਹਸਬੈਂਡ, ਜਿਨ੍ਹਾਂ ਨੇ ਮੇਰੇ ਅੰਦਰੋਂ ਮਤਲਬ ਇਹ ਕੱਢਿਆ ਕਿ ਤੂੰ ਵੀ ਕੁਛ ਕਰ ਸਕਦੀ ਆ, ਹੈ ਨਾ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਮੈਂ ਬਣੂੰਗੀ ਕੋਈ ਆਰਟਿਸਟ, ਬਣੂੰਗੀ, ਹੈ ਨਾ, ਕੰਮ ਕਰੂੰਗੀ, ਫਿਲਮਾਂ ਵਿੱਚ ਕੰਮ ਕਰੂੰਗੀ, ਇੱਦਾਂ ਦਾ ਮੈਂ ਕੁਛ ਸੋਚਿਆ ਵੀ ਨਹੀਂ ਸੀਗਾ। ਬਟ ਉਹ ਇੱਕ ਜ਼ਰੀਆ ਬਣੇ, ਸ਼ਾਇਦ ਕੁਦਰਤ ਨੇ ਇੱਕ ਜ਼ਰੀਆ ਬਣਾਇਆ ਕਿ ਮੈਂ ਅੱਜ ਇੱਥੇ ਬੈਠੀ ਹਾਂ, ਥੀਏਟਰ ਕਰਕੇ ਬੈਠੀ ਹਾਂ, ਅਤੇ ਜੇ ਮੈਂ ਫਿਲਮਾਂ ਵੀ ਕਰ ਰਹੀ ਹਾਂ ਤਾਂ ਵੀ ਥੀਏਟਰ ਦੀ ਦੇਣਾ।
ਪਰ ਜਨਰਲੀ ਆਪਾਂ ਦੇਖਿਆ ਨਾ ਕਿ ਜੇ ਇੱਕ ਬੰਦਾ ਜਾਂ ਇੱਕ ਪਾਰਟਨਰ ਆਲਰੇਡੀ ਇੰਡਸਟਰੀ ਦੇ ਵਿੱਚ ਕੰਮ ਕਰ ਰਿਹਾ ਜਾਂ ਫਿਲਮਾਂ ਦੇ ਨਾਲ ਜੁੜਿਆ, ਐਕਟਿੰਗ ਦੇ ਨਾਲ ਜੁੜਿਆ, ਅਤੇ ਉਹ ਆਪਣੀ ਵਾਈਫ ਨੂੰ ਨਾ ਪ੍ਰੈਫਰ ਨਹੀਂ ਕਰਦਾ ਕਿ ਉਹ ਵੀ ਇਸ ਇੰਡਸਟਰੀ ਦੇ ਨਾਲ ਜੁੜੇ, ਅਤੇ ਹਾਊ ਇਟ ਫੀਲਸ? ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਮੈਂ ਬਲੈਸਡ ਹਾਂ, ਮੈਨੂੰ ਲੱਗਦਾ ਹੈ ਨਾ ਕਿ ਇੰਨਾ ਚੰਗਾ ਘਰ ਵਾਲਾ ਮਿਲਣਾ ਬਹੁਤ ਵੱਡੀ ਗੱਲ ਹੈ, ਅਤੇ ਆਲਵੇਜ਼ ਤੁਹਾਨੂੰ ਇੰਨੀ ਖੁੱਲ੍ਹ ਦੇਣਾ ਇਹ ਉਸ ਤੋਂ ਵੀ ਵੱਡੀ ਗੱਲ ਹੈ। ਮੈਂ ਜ਼ਿਆਦਾਤਰ ਸੂਟਸ ਪਾਉਂਦੀ ਹਾਂ, ਉਹ ਮੈਨੂੰ ਕਹਿਣਗੇ ਤੂੰ ਜੋ ਤੇਰਾ ਦਿਲ ਕਰਦਾ ਉਹ ਪਾ, ਤੂੰ ਜੀਨਸ ਪਾ, ਤੂੰ ਵੈਸਟਰਨ ਪਾ, ਮਤਲਬ ਉਹ ਮੇਰੀ ਚੋਇਸ ਹੈ ਕਿ ਮੈਂ ਘੱਟ ਪਾਉਂਦੀ ਹਾਂ, ਹੈ ਨਾ, ਮੈਂ ਜ਼ਿਆਦਾ ਸੂਟ ਦੇ ਵਿੱਚ ਕੰਫਰਟੇਬਲ ਫੀਲ ਕਰਦੀ ਹਾਂ, ਅਤੇ ਮਤਲਬ ਇੰਨੀ ਖੁੱਲ੍ਹ ਮੈਨੂੰ ਨਹੀਂ ਲੱਗਦਾ ਵੀ ਕੋਈ ਦਿੰਦਾ ਹੋਊਗਾ। ਸੋ ਮੈਂ ਬਲੈਸਡ ਹਾਂ, ਮੈਨੂੰ ਵਧੀਆ ਲੱਗਦਾ, ਉਹ ਮੇਰੇ ਗੁਰੂ ਜੀ ਇੱਦਾਂ ਦੇ ਆ। ਅਤੇ ਤੁਸੀਂ ਥੀਏਟਰ ਦੀ ਗੱਲ ਕਰ ਰਹੇ ਹੋ, ਅਤੇ ਕੋਈ ਪਲੇਜ਼ ਯਾਦ ਹੈ ਤੁਹਾਨੂੰ ਉਸ ਟਾਈਮ ਦੇ ਤੁਸੀਂ ਪਲੇ ਕਰਦੇ ਸੀ? ਕਿਉਂਕਿ ਮੈਨੂੰ ਬਹੁਤ ਪਸੰਦ ਹੈ, ਹੁਣ ਵੀ ਜਦੋਂ ਕਿਤੇ ਸਟੇਜ ਸ਼ੋਅਸ ਹੁੰਦੇ ਆ, ਥੀਏਟਰ ਹੁੰਦਾ ਹੈ, ਅਤੇ ਕੋਈ ਯਾਦ ਹੈ ਤੁਹਾਨੂੰ ਬਿਲਕੁਲ ਮੈਮਰੀ ਜੀ, ਜਾਂ ਕੁਛ? ਸਭ ਤੋਂ ਪਹਿਲਾਂ ਭਵਿੱਖ ਪਲੇ ਕੀਤਾ ਸੀ, ਸਭ ਤੋਂ ਪਹਿਲਾਂ ਪਲੇ ਭਵਿੱਖ, ਅਤੇ ਫਿਰ ਕੀਤਾ ਸੀਗਾ ਛਿੱਪਣ ਤੋਂ ਪਹਿਲਾਂ, ਭਗਤ ਸਿੰਘ ਦਾ ਸੀਗਾ ਉਹ, ਅਤੇ ਫਿਰ ਦਰਦਣ ਜੰਮੀਆਂ ਧੀਆਂ ਦੇ, ਦਮੂਕਾਂ ਵਿੱਜਣ ਵਾਲਾ, ਬਹੁਤ ਸਾਰੇ ਪਲੇ ਸੀ, ਸੁੰਦਰੀ, ਕਾਫੀ ਸਾਰੇ ਪਲੇ ਕੀਤੇ ਆ, ਮਤਲਬ ਲਾ ਲਓ ਤੁਸੀਂ 1500 ਦੇ ਕਰੀਬ ਮੈਂ ਪਲੇ ਕੀਤੇ ਹੋਣਗੇ। 1500? ਕੋਈ ਮੈਮਰੀ ਕਿਸੇ ਵੀ ਪਲੇ ਦੇ ਨਾਲ ਜੁੜੀ ਹੋਈ? ਮੈਮਰੀ ਤਾਂ ਇਹ ਕਹਿ ਸਕਦੀ ਹਾਂ ਕਿ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਲੱਗੇ ਸੀਗੇ ਨਾ ਪਲੇ ਕਰਨ, ਅਤੇ ਸਾਡੇ ਕੋਲ ਸੀਗੀ ਲਾਲ ਮਰੂਤੀ ਸੀਗੀ, ਜਿਹੜੀ ਜਪਾਨੀ ਲਾਲ ਮਰੂਤੀ ਹੈ ਨਾ, ਅਸੀਂ ਉਦੋਂ ਨਵਾਂ ਨਵਾਂ ਜਿਹਾ ਮਰੂਤੀ ਲਈ, ਉਹਦੇ ਵਿੱਚ ਨਾਟਕ ਕਰਨ ਜਾਂਦੇ ਹੁੰਦੇ ਸੀਗੇ ਅਸੀਂ। ਅਮਰਗੜ੍ਹ ਸਾਈਡ ਇੱਕ ਪਿੰਡ ਹੈਗਾ ਝੂੰਦਾ, ਮੇ ਬੀ ਝੂੰਦਾ ਹੈ ਨਾ, ਅਤੇ ਉੱਥੇ ਕਰਨ ਗਏ ਤਾਂ ਸਾਰੇ ਬੱਚੇ ਨਾ ਆ ਕੇ ਐਵੇਂ ਦੇਖਣ ਲੱਗ ਗਏ ਗੱਡੀ ਦੇ ਵਿੱਚ ਸ਼ੀਸ਼ੇ ਦੇ ਨਾਲ ਲਾ ਕੇ, ਉਹ ਗਾਉਣ ਵਾਲੀ ਬੈਠੀ ਹੈ, ਗਾਉਣ ਵਾਲੀ ਬੈਠੀ ਹੈ। ਮਤਲਬ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਪਤਾ ਕਿ ਥੀਏਟਰ ਕੀ ਹੁੰਦਾ, ਜਦੋਂ ਫਿਰ ਉਹਨਾਂ ਨੇ ਪਲੇ ਦੇਖਿਆ ਉਹਨਾਂ ਨੂੰ ਚੰਗਾ ਲੱਗਿਆ ਵੀ ਤਾਂ ਇੱਕ ਨਾਟਕ ਹੈ, ਇੱਕ ਫਿਲਮ ਦੀ ਤਰ੍ਹਾਂ ਇੱਥੇ ਮਤਲਬ ਪੇਸ਼ਕਾਰੀ ਹੋਈ ਹੈ। ਮਤਲਬ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਮੈਨੂੰ ਵੀ ਹੈਜੀਟੇਸ਼ਨ ਹੋਣ ਲੱਗ ਗਈ, ਹਾਏ ਮੈਨੂੰ ਤਾਂ ਗਾਉਣ ਵਾਲੀ ਕਹੀ ਜਾਂਦੇ ਆ, ਹਾਏ ਇੱਦਾਂ ਕਹਿੰਦੇ ਆ, ਮਤਲਬ ਇੱਦਾਂ ਦਾ ਹੋ ਜਾਂਦਾ। ਅਤੇ ਇੱਕ ਉਸੇ ਪਲੇ ਦੇ ਵਿੱਚ ਇੱਕ ਇਹ ਸੀਗਾ ਕਿ ਮੇਰੇ ਤੋਂ ਨਿਰਭੈ ਦੇ ਦਾਤੀ ਲੱਗੀ ਸੀਗੀ ਇੱਥੇ, ਅੱਛਾ, ਦਾਤੀ ਜਿਹਦੇ ਨਾਲ ਪੱਠੇ ਬਣਦੇ ਹੁੰਦੇ ਆਪਾਂ, ਉਹ ਵਾਲੀ ਦਾਤੀ ਲੱਗੀ ਸੀਗੀ, ਅਤੇ ਕਲਾਈਮੈਕਸ ਸੀਗਾ ਪਲੇ ਦਾ, ਅਤੇ ਅੱਛਾ ਮਤਲਬ ਕੁਦਰਤੀ ਲੱਗ ਗਈ ਇੱਥੇ ਲੱਗ ਗਈ, ਅਤੇ ਮੈਂ ਉੱਪਰ ਪੈਰ ਰੱਖ ਕੇ ਐਵੇਂ ਖੜ੍ਹਨਾ ਸੀਗਾ, ਚੰਡੀ ਦਾ ਰੂਪ ਧਾਰਨ ਕਰਨਾ ਸੀਗਾ, ਅਤੇ ਇੱਦਾਂ ਰੱਖਿਆ ਹੋਇਆ ਪੈਰ, ਮੈਂ ਉਹ ਵੀ ਅੱਖ ਵੱਲ ਦੇਖੀ ਜਾਂਦੀ ਹਾਂ ਵੀ ਕੁਛ ਨਹੀਂ ਹੁੰਦਾ ਕੁਛ ਨਹੀਂ ਹੁੰਦਾ, ਮੈਂ ਕਹਿੰਦਾ ਦੱਬੀ ਰੱਖ ਤੂੰ ਪੂਰਾ ਕਰ ਪਲੇ, ਸੁੰਦਰੀ ਪਲੇ ਕਰ ਰਹੇ ਸੀਗੇ ਅਸੀਂ ਅੰਮ੍ਰਿਤਸਰ, ਤੇ ਉਹਦੀ ਡਿਊਰੇਸ਼ਨ ਸੀਗੀ 2 ਘੰਟੇ ਦੀ, ਤੇ ਉਹਦੇ ਵਿੱਚ ਸੁੰਦਰੀ ਦਾ ਮੇਨ ਕੈਰੈਕਟਰ ਵੀ ਮੈਂ ਕਰ ਰਹੀ ਸੀਗੀ। ਧਾਰਮਿਕ ਪਲੇ ਸੀਗਾ, ਜਿਹੜੀ ਕੁੜੀ ਪਹਿਲਾਂ ਹਿੰਦੂ ਹੁੰਦੀ ਹੈ ਤੇ ਬਾਅਦ ਚ ਉਹ ਸਿੱਖ ਬਣ ਜਾਂਦੀ ਹੈ, ਪੂਰਾ ਰੂਪ ਧਾਰ ਲੈਂਦੀ ਹੈ, ਉਹ ਦੂਸਰਾ ਬਾਣਾ ਪਾ ਕੇ ਕੇਸਕੀ ਵਗੈਰਾ ਬੰਨ ਕੇ, ਅਤੇ ਫਿਰ ਗੱਤਕਾ ਵੀ ਮੈਂ ਉਹਦੇ ਵਿੱਚ ਸਿੱਖਿਆ ਸੀਗਾ, ਅਤੇ ਉਹਦੇ ਵਿੱਚ ਮੈਂ ਗੱਤਕਾ ਵੀ ਕਰਨਾ ਸੀ। ਅਤੇ ਸ਼ੁਰੂ 'ਚ ਹੀ ਇੱਥੇ ਜਦੋਂ ਅਸੀਂ ਰਿਹਰਸਲ ਕਰਦੇ ਸੀਗੇ ਪਟਿਆਲੇ ਯੂਨੀਵਰਸਿਟੀ, ਇੱਥੇ ਜਿਹੜਾ ਸਾਡਾ ਪਲੇਟਫਾਰਮ ਸੀਗਾ ਉਹ ਥੋੜ੍ਹਾ ਚੌੜਾ ਸੀ, ਜਦੋਂ ਅਸੀਂ ਅੰਮ੍ਰਿਤਸਰ ਪਲੇ ਕਰਨ ਗਏ ਉਹ ਸਟੇਜ ਤੋਂ 3 ਫੁੱਟ ਉੱਚਾ ਪਲੇਟਫਾਰਮ ਬਣਾਇਆ ਸੀ, ਜਦੋਂ ਅਸੀਂ ਉੱਥੇ ਕਰਨ ਗਏ ਉੱਥੇ ਥੋੜ੍ਹਾ ਟਾਈਟ ਸੀਗਾ, ਉਹ ਛੋਟਾ ਸੀਗਾ, ਅਤੇ ਜਿਹੜਾ ਮੁੰਡਾ ਮੇਰੇ ਨਾਲ ਇੱਥੇ ਰਿਹਰਸਲ ਕਰਦਾ ਸੀਗਾ ਉਹ ਉਦੋਂ ਇੰਨਾ ਧਿਆਨ ਨਹੀਂ ਦਿੰਦਾ ਹੁੰਦਾ ਸੀਗਾ, ਕੋਈ ਉਹਦੀ ਥਾਂ 'ਤੇ ਡੰਮੀ ਰਿਹਰਸਲ ਕਰਦਾ ਸੀਗਾ, ਉਹਨੇ ਉੱਥੇ ਹੀ ਜਾ ਕੇ ਮੇਰੇ ਨਾਲ ਪਲੇ ਕੀਤਾ। ਅੱਛਾ। ਅਤੇ ਉਹਨੇ ਮੈਨੂੰ ਨਾ ਮਤਲਬ ਫੜਨਾ ਇੱਧਰਲੀ ਬਾਂਹ ਤੋਂ ਸੀ, ਉਹਨੇ ਇੱਧਰਲੀ ਬਾਂਹ ਤੋਂ ਫੜ ਕੇ ਖਿੱਚ ਲਿਆ, ਹੁਣ ਆਹ ਸਟੇਜ ਹੈ, ਸਟੇਜ ਦੇ ਉੱਤੇ 3 ਫੀਟ ਉੱਪਰ ਅਸੀਂ ਉਹ 'ਤੇ ਤੁਰੇ ਜਾ ਰਹੇ ਹਾਂ, ਉਹਨੇ ਮੈਨੂੰ ਮੇਰੇ ਘੱਗਰਾ ਪਾਇਆ ਹੋਇਆ ਹੈ ਨਾ, ਅਤੇ ਉਹਨੇ ਮੈਨੂੰ ਖਿੱਚਿਆ ਪੁੱਠੇ ਪਾਸਿਓਂ, ਅਤੇ ਮੈਂ 3 ਫੀਟ ਹੇਠਾਂ ਸਟੇਜ ਦੇ, ਅਤੇ ਉਹ ਮੋਢਾ ਨਿਕਲ ਗਿਆ ਸ਼ੁਰੂ 'ਚ। ਫਿਰ ਉਹਨਾਂ ਨੇ ਨਵਦੀਪ ਪਲੇਅਰ ਆਪਣਾ, ਉਹ ਵੀ ਸਾਡੇ ਨਾਲ ਪਲੇਅ ਕਰ ਰਿਹਾ ਸੀਗਾ, ਉਹਨਾਂ ਨੇ ਮੇਰੀ ਛੇਤੀ ਛੇਤੀ ਬਾਂਹ ਬੰਨ੍ਹੀ, ਸਾਰਾ ਪਿੱਛੇ ਗਈ, ਮੈਂ ਰੋਣ ਲੱਗ ਗਈ, ਅਤੇ ਉਹਨਾਂ ਨੇ ਮੇਰਾ ਛੇਤੀ ਛੇਤੀ ਬੰਨਿਆ, ਅਤੇ ਫਿਰ ਗੈਟਅਪ ਵੀ ਚੇਂਜ ਕਰਨਾ ਸੀਗਾ ਹੈ ਨਾ, ਸਾਰਾ ਕੁਛ। ਓ ਮਾਈ ਗਾਡ, ਮੇਰੇ ਕੋਲ ਕੋਈ ਪੇਨ ਕਿਲਰ ਨਹੀਂ, ਕੁਛ ਨਹੀਂ, ਬਹੁਤ ਮੇਰਾ ਬੁਰਾ ਹਾਲ, ਅਤੇ ਐਂਟਰੀ ਵੀ ਨਾਲ ਦੀ ਨਾਲ ਕਰਨੀ ਸੀਗੀ, ਅਤੇ ਐਵੇਂ ਹੀ ਮੈਂ ਗੱਤਕਾ ਕੀਤਾ, ਇੱਕ ਬਾਂਹ ਨਾਲ ਹੀ ਸਾਰਾ ਪਲੇ ਕੀਤਾ। ਕੇਵਲ ਧਾਲੀਵਾਲ ਸਰ ਉੱਥੇ ਬੈਠੇ ਪਲੇ ਦੇਖਦੇ ਸੀਗੇ, ਉਹਨਾਂ ਨੂੰ ਲੱਗਿਆ ਕਿ ਤਾਂ ਗਿਰਨਾ ਹੀ ਸੀ,
अच्छा हाँ वो बाद च दस्या हरदीप गिल भाजी नीता देवगन, मैं कहा नहीं मैं तो गिर गई सी, वो सट लग गई, फिर काफी टाइम मेरा मोढ़ा नहीं ठीक होया सी। यही डिफरेंस है कैमराज दे विच तां कट कर लो है ना, हाँ तुसी जी रेस्ट कर हाँ लो, बट बिल्कुल स्टेज बिल्कुल तां कुछ नहीं कर हाँ सकते दा। ते थिएटर दी गल हो रही है ते ओपन एयर थिएटर है थोड़ा, जो बन थोड़े तुसी अपने सन दे नाते रखे है तुसी हाँ ते जी थोड़े हस्बैंड ने, ते उदे बारे दसोंगे कि उत्थे की हुंदा है, वो पब्लिक डोमेन दे विच है या कित्थे है? बनाउण दा भी इक सीगा रीजन, जदों असीं अमलोह रिहर्सल करदे सी, जिहड़ी स्टेज दी मैं तुहानूं गल ही दस्सी आ, जिथे जोबन नूं बिठा के असीं रिहर्सल करदे रहिंदे सी, उत्थे भी जदों लोक लंघे जांदे सी ना, लंघे जांदे स्कूल दे विच्चों दी लंघे जांदे लोक, आम पब्लिक, उह वी बहुत कुछ बोलदे सी। ते ओह निरभै कहिंदे वी मैं इदां किते किते जाके आपां रिहर्सलां करदे हां, अपनी इक थां होणी चाहीदी जिथे आपां रिहर्सल करिए, चाहे थोड़ी होवे। फिर असीं जदों पटियाला मूव कीता, फिर असीं सोचा कि जगह ले लैंदे, सानूं थोड़ी जगह मिलदी सीगी 100 बीघा, तो असीं फिर वो जगह ले सी, ते बेटे नूं बर्थडे ते गिफ्ट कीती सीगी। निरपै कहिंदे जिहड़ियां प्रॉब्लमां मैनूं आईयां ने, घट्टो घट्ट इहनूं ना आउण, कल नूं लोक इहनूं ना कुछ बोलण, तां उह हुण जिहड़ी स्टेज आ जोबन ओपन एयर थिएटर पटियाला, उह सारिआं लई ओपन ही आ, कोई भी आके उत्थे प्ले कर सकदा, कोई भी आके उत्थे रिहर्सल कर सकदा। ईवन उत्थे जिहड़े बच्चे आउंदे आ फ्री ऑफ कॉस्ट, निरपै उहनां नूं एक्टिंग क्लासेस देंदे आ, तो काफ़ी सारे बच्चे अपने ग्रुप चो अगे आए आ, जगजीत संधू वो अपने ग्रुप का ही आ, 6-7 साल का सीगा जदों अमलो असी रिहर्सल्स कर देंदे। साडा पहला जिहड़ा प्ले सी उस च मैं ते जगजीत नवें सीगे, वो अच्छा साडा पहला प्ले सीगा जिहदी मैं गल कीती सी। ते सो इदां चलदा है, वो वधिया आ, बहुत सारे लोग हर महीने की 1 तरीक नूं असीं उत्थे प्ले करदे हां, ते बहुत सारे लोग आउंदे ने, पक्की ऑडियंस हो गई, वो पूरे पिंड दी, जिहड़े यूनिवर्सिटी दे नाल शेखूपुरा, सारे पिंड दी ऑडियंस पक्की आ, ते वो सारे वेट करदे हुंदे 1 तरीक नूं, सो 2-3 प्ले हुंदे हुंदे उत्थे। ਤੁਸੀਂ ਵੀ ਐਕਟਿਵਲੀ, ਅਸੀਂ ਦੇਖਿਆ ਯੂਟਿਊਬ ਵੀਡੀਓਜ਼ 'ਤੇ ਜਦੋਂ ਰਿਹਰਸਲ ਹੁੰਦੀਆਂ ਨੇ ਤੁਸੀਂ ਬਿਹਾਈਂਡ ਦ ਸੀਨਸ ਸ਼ੂਟ ਕਰ ਰਹੇ ਹੁੰਦੇ ਹੋ, ਤਾਂ ਤੁਸੀਂ ਵੀ ਬੜੇ ਐਕਟਿਵ ਹੋ ਉਹਨਾਂ ਦੇ ਨਾਲ ਹਾਂ ਹੁਣ ਜੁੜੇ। ਮੈਂ ਥੋੜ੍ਹਾ ਜਿਹਾ ਘੱਟ ਗਈ ਕਿਉਂਕਿ ਇੱਧਰ ਕੰਮ ਮੈਨੂੰ ਜ਼ਿਆਦਾ ਹੋ ਜਾਂਦਾ, ਅਤੇ ਪਰ ਜਦੋਂ ਮੈਨੂੰ ਮੌਕਾ ਮਿਲਦਾ ਮੈਂ ਥੀਏਟਰ ਜਾਂਦੀ ਹਾਂ, ਅਤੇ ਬੱਚਿਆਂ ਨਾਲ ਥੋੜ੍ਹਾ ਟਾਈਮ ਸਪੈਂਡ ਕਰੀਦਾ, ਹੈ ਨਾ, ਅਤੇ ਵਧੀਆ ਲੱਗਦਾ। ਅਸੀਂ ਉੱਥੇ ਹੀ ਸਾਰੇ, ਸਾਡਾ ਕਿੱਦਾਂ ਹੁੰਦਾ ਆ ਵੀ ਇਕੱਠੇ ਚੌਲ ਬਣਾ ਲਏ, ਹੈ ਨਾ, ਉਹੀ ਖਾ ਲੈਣਾ, ਖੀਰ ਬਣਾ ਲਈ ਖਾ ਲਓ, ਮਤਲਬ ਵਧੀਆ ਲੱਗਦਾ ਲੰਗਰ ਟਾਈਪ, ਜਦੋਂ ਹੈ ਨਾ ਸਾਰੇ ਜਣੇ ਬੈਠ ਕੇ ਖਾਂਦੇ ਆ, ਇਕੱਠੇ ਕੰਮ ਕਰਦੇ ਆ, ਤਾਂ ਬਹੁਤ ਅੱਛਾ ਲੱਗਦਾ। ਮੈਂ ਚਾਹੁੰਦੀ ਹੁੰਦੀ ਹਾਂ ਵੀ ਮੈਂ ਹੁਣ ਮੇਰੇ ਭੈਣ ਨੂੰ ਕਿਹਾ, ਮੈਂ ਕਿਹਾ ਮੈਨੂੰ ਸੋਲੋ ਪਲੇ ਕਰਵਾਓ, ਇੱਕ ਸਿੰਗਲ ਐਕਟਰ, ਮੈਂ ਕਿਹਾ ਮੈਂ ਕਰਨਾ ਚਾਹੁੰਦੀ ਹਾਂ, ਹੁਣ ਮੈਂ ਕਰਨਾ ਹੈ, ਉਹੀ ਸਵਾਲ ਕਰਨਾ ਸੀ ਕਿ ਹੁਣ ਟਾਈਮ ਲੱਗਦਾ ਹੈ ਥੀਏਟਰ ਕਰਨ ਮੈਂ ਦਾ? ਕਰਨਾ ਹੈ, ਇੱਕ ਪਲੇ ਕਰਨਾ ਹੁਣ। ਜੀ ਹੈ ਨਾ, ਉਹ ਨਹੀਂ ਛੱਡ ਸਕਦੇ ਨਹੀਂ, ਮੈਂ ਪਿੱਛੇ ਚਾਹੁੰਦੀ ਹਾਂ ਕਿ ਮੈਂ ਇੱਕ ਪਲੇ ਕਰਾਂ। ਜੀ। ਅਤੇ ਹੁਣ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤੁਹਾਡੀ, ਅਤੇ ਤੁਸੀਂ ਦੱਸੋਗੇ ਕਿੱਥੇ ਤੁਸੀਂ ਆਪਣੀ +2 ਕੀਤੀ ਹੈ, ਉਸ ਤੋਂ ਬਾਅਦ ਤੁਸੀਂ MPhil ਵੀ ਕੀਤੀ ਹੈ ਥੀਏਟਰ ਦੇ ਹਾਂ, ਵਿੱਚ, ਅਤੇ ਮੈਂ 10th ਤੱਕ ਪੜ੍ਹੀ ਪਨੈਚਾ, ਸਾਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੜ੍ਹੀ ਪਨੈਚਾ ਪੜ੍ਹੀ ਹਾਂ, ਪਾਥੋਂ ਦੇ ਏਰੀਏ ਦੇ ਵਿੱਚ ਹੀ ਹੈ, ਅਤੇ +1 ਮੈਂ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੁਗਲਵਾਲਾ ਕੀਤੀ ਸੀਗੀ, ਅਤੇ ਉਸ ਤੋਂ ਬਾਅਦ +2 ਮੈਂ ਮਾਘੀ ਮੈਮੋਰੀਅਲ ਕਾਲਜ ਅਮਲੋ ਉੱਥੇ ਕੀਤੀ ਸੀ, ਅਤੇ ਮੈਂ ਪੰਜਾਬ ਟੋਪ ਵੀ ਕੀਤਾ ਸੀ ਉਹ ਟਾਈਮ ਦੇ ਵਿੱਚ, ਅਤੇ ਬਾਕੀ ਜਿਹੜੀ ਸਟੱਡੀ ਆ ਉਹ ਮੇਰੀ ਸਾਰੀ CC ਥਰੂ ਆ, ਕਿਉਂਕਿ ਮੈਂ ਛੇਤੀ ਜੋਬ 'ਚ ਆ ਗਈ ਸੀਗੀ ਅਤੇ ਮੈਂ ਜੋਬ ਕਰਨ ਲੱਗ ਗਈ ਸੀ। ਉਸ ਤੋਂ ਬਾਅਦ ਇਹਦੇ ਵਿੱਚ ਹੀ ਮੈਂ BEd ਵੀ ਕੀਤੀ, ਗਿਆਨੀ ਵੀ ਕੀਤੀ, MPhil ਵੀ ਕੀਤੀ, ਉਹ ਸਾਰੀ ਮੇਰੀ CC ਥਰੂ ਸੀਗੀ, ਅਤੇ ਜਿਹੜੀ ਮੇਰੀ MPhil ਹੈ ਉਹ ਥੀਏਟਰ 'ਤੇ ਹੀ ਆ। ਤੇ ਇਹ ਐਕਟਿੰਗ ਕਰੀਅਰ ਵੀ ਤੁਹਾਡਾ ਚੱਲ ਰਿਹਾ ਸੀ ਨਾਲ ਨਾਲ, ਤੇ ਤੁਸੀਂ ਪੜ੍ਹ ਵੀ ਰਹੇ ਸੀ ਨਾਲ? ਹਾਂ ਮੈਂ 2003-04 ਤੋਂ ਐਕਟਿੰਗ ਦੇ ਵਿੱਚ, ਉਦੋਂ ਤੋਂ ਮੈਂ ਥੀਏਟਰ ਕਰਨ ਲੱਗ ਗਈ ਸੀ, ਅਤੇ ਜਿਹੜੀ ਮੇਰੀ ਸਿਲਵਰ ਸਕਰੀਨ ਦੀ ਗੱਲ ਕਰੀਏ ਤਾਂ ਉਹ 2009 ਦੇ ਵਿੱਚ ਫਿਲਮ ਆਈ ਸੀ ਹੀਰ ਰਾਂਝਾ, ਉਹ ਮੇਰੀ ਉਦੋਂ ਸਟਾਰਟ ਹੋਈ ਸੀ, ਮਤਲਬ ਉਹ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਸਿਨੇਮਾ। ਜੀ। ਤੇ ਰਾਜ, ਜੇ ਅਸੀਂ ਆਪਣੇ ਬਚਪਨ ਦੀ ਗੱਲ ਕਰੀਏ, ਜਿੱਦਾਂ ਦਾ ਆਪਣਾ ਬਚਪਨ ਲੱਗਦਾ ਹੈ ਨਾ, ਬਹੁਤ ਸਾਰੀ ਚੀਜ਼ਾਂ ਹੁੰਦੀਆਂ, ਉਹ ਸਾਨੂੰ ਸ਼ੇਪ ਕਰਦੀਆਂ ਜਿਵੇਂ ਦੇ ਅਸੀਂ ਹੁਣ ਹੈਗੇ ਆ, ਅਤੇ ਤੁਸੀਂ ਆਪਣਾ ਬਚਪਨ ਕਿਵੇਂ ਐਕਸਪਲੇਨ ਕਰੋਗੇ? ਮੈਂ ਬਚਪਨ ਦੇ ਵਿੱਚ ਜਿਵੇਂ, ਮੈਨੂੰ ਹੁਣ ਤਾਂ ਇੱਦਾਂ ਦਾ ਮੈਨੂੰ ਯਾਦ ਨਹੀਂ ਕਿ ਮੈਂ ਸ਼ਰਾਰਤੀ ਸੀ, ਬਟ ਮੈਨੂੰ ਸਾਰੇ ਕਹਿੰਦੇ ਤੂੰ ਬਹੁਤ ਸ਼ਰਾਰਤੀ ਸੀ, ਪਰ ਮੈਨੂੰ ਤਾਂ ਲੱਗਦਾ ਮੈਂ ਬੜੀ ਭੋਲੀ ਸੀ, ਤੁਹਾਨੂੰ ਲੱਗਦਾ ਹੈ ਨਾ, ਸਾਰਿਆਂ ਨੂੰ ਲੱਗਦਾ ਹੁੰਦਾ ਸ਼ਾਇਦ ਵੀ ਮੈਂ ਸ਼ਰਾਰਤਾਂ ਨਹੀਂ ਕੀਤੀਆਂ, ਬਟ ਮੈਂ ਸ਼ਰਾਰਤੀ ਸੀ, ਮੀਨਸ ਮੈਂ ਸ਼ਰਾਰਤਾਂ ਕੀਤੀਆਂ ਤਾਂ ਹੀ ਸਾਰੇ ਕਹਿੰਦੇ ਰਹਿੰਦੇ ਆ, ਅਤੇ ਮੈਂ ਕੰਮ ਕਰਨ ਨੂੰ ਭੱਜੀ ਨੱਠੀ ਫਿਰਦੀ ਸੀ, ਬਹੁਤ ਐਕਟਿਵ ਸੀਗੀ, ਜੇ ਘਰ ਦੇ ਕੋਈ ਵੀ ਕੰਮ ਕਹਿੰਦੇ ਸੀ, ਕਿਸੇ ਨੂੰ ਵੀ ਕਹਿੰਦੇ ਸੀ, ਮੈਂ ਕਰਕੇ ਆਉਂਦੀ ਹਾਂ,
ਉਹ ਉਦਾਂ ਦਾ ਸਾਰੇ ਮੈਂ ਕਰਕੇ ਆਉਂਦੇ, ਕੋਈ ਗੱਲ ਨਹੀਂ ਮੈਂ ਕਰ ਦੂੰਗਾ, ਕੌਨਫੀਡੈਂਸ ਸੀਗਾ ਹੈ ਨਾ। ਅਤੇ ਇੱਕ ਵਾਰ ਸਾਡੇ ਘਰ ਮੇਰੇ ਤਾਇਆ ਜੀ ਆਏ ਰਿਸ਼ਤੇਦਾਰੀ ਦੇ ਵਿੱਚੋਂ, ਮੈਂ ਕੋਈ ਸਾਈਕਲ ਕੁਛ ਚਲਾਇਆ ਨਹੀਂ ਸੀ ਉਦੋਂ, ਛੋਟੀ ਸੀਗੀ, ਅਤੇ ਉਹਨਾਂ ਕੋਲ ਸੀਗੀ ਲੂਨਾ ਸਕੂਟਰੀ ਨਹੀਂ ਹੁੰਦੀ ਉਹ ਲੂਨਾ, ਉਹ ਸੀਗੀ। ਅਤੇ ਮੈਂ ਸਾਰੇ ਲੱਗ ਗਏ ਕਿ ਇਹਨੂੰ ਚਲਾ ਕੇ ਦੇਖੀਏ, ਐਵੇਂ ਹੀ ਰੋੜ ਕੇ ਦੇਖਣੀ ਸੀ, ਰੋੜ ਕੇ ਦੇਖੀਏ। ਅਸੀਂ ਕਿਹਾ ਵੀ ਉਹ ਬੁਝਾ ਕੇ ਜੇ ਸਟਾਰਟ ਹੋ ਜਾਂਦੀ ਹੁੰਦੀ ਹੈ, ਇਹ ਕਹਿੰਦੇ ਵੀ ਉੱਪਰ ਕੌਣ ਬੈਠੂ, ਮੈਂ ਕਿਵੇਂ। ਅਤੇ ਆਪਾਂ ਜੀ ਬੈਠ ਗਏ ਓਵਰ ਕੰਫੀਡੈਂਸ ਹੈ ਨਾ, ਅਤੇ ਉਹਨਾਂ ਨੇ ਧੱਕਾ ਲਾਇਆ ਅਤੇ ਉਹ ਸਟਾਰਟ ਹੋ ਗਈ ਭੱਜ ਦੀ। ਹੁਣ ਪਤਾ ਨਾ ਲੱਗੇ ਕਿੱਧਰ ਨੂੰ ਅੱਗੇ ਜਾ ਕੇ ਰੇਤੇ 'ਚ ਡਿੱਗ ਗਈ, ਉਹਦੇ ਵਿੱਚ ਸਾਰੇ ਰੇਤਾ ਰੇਤਾ ਵੜ ਗਿਆ। ਅਤੇ ਅਸੀਂ ਲਿਆ ਕੇ ਮਸਾਂ ਉਹਨੂੰ ਸਾਫ਼ ਕਰ ਕਰਕੇ ਇੱਕ ਇੱਕ ਚੀਜ਼ ਉਹਦੀ ਸਾਫ਼ ਕਰਕੇ ਖੜਾਈ ਸੀ, ਤਾਇਆ ਜੀ ਨੂੰ ਪਤਾ ਨਾ ਲੱਗ ਜਾਵੇ। ਆਖਿਰ ਉਹਨਾਂ ਨੂੰ ਤਾਂ ਪਤਾ ਲੱਗਣਾ ਸੀ ਜਦੋਂ ਮਿੱਟੀ ਖੜਕਦੀ ਹੈ ਵਿੱਚ, ਉਹ ਖੜਕੈਂਤੀ ਹੋਈ ਜਿਹੜੀ ਦੱਸ ਹੀ ਨਹੀਂ ਸਕਦੀ। ਜਿਵੇਂ ਤੁਸੀਂ ਦੱਸ ਰਹੇ ਸੀ 8ਵੀਂ ਕਲਾਸ ਦੇ ਵਿੱਚ ਤੁਸੀਂ ਆਪ ਟਿਊਸ਼ਨ ਪੜ੍ਹਾ ਕੇ ਸਾਈਕਲ ਲਈ ਸੀ ਅਤੇ ਤੁਸੀਂ ਆਪ ਫਿਰ ਜਾਂਦੇ ਸੀ ਸਕੂਲ, ਅਤੇ ਅੱਜ ਜੇ ਗੱਲ ਕਰੀਏ ਤਾਂ ਕੁੜੀ ਦਾ ਸੈਲਫ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਅਤੇ ਇੱਕ ਹੋਰ ਗੱਲ ਇਹ ਵੀ ਹੈ ਕਿ ਹੁਣ ਇੱਕ ਘਰ ਨੂੰ ਚਲਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਿਰਫ ਇੱਕ ਮਰਦ ਦੀ ਨਹੀਂ ਰਹਿ ਗਈ ਹੈ, ਤੁਹਾਡਾ ਕੀ ਕਹਿਣਾ ਇਸ ਬਾਰੇ? ਕਿਉਂਕਿ ਹਰ ਇੱਕ ਬੰਦੇ ਨੂੰ ਕੰਮ ਹੱਥੀਂ ਕੰਮ ਜ਼ਰੂਰ ਆਉਣਾ ਚਾਹੀਦਾ। ਮੈਂ ਤਾਂ ਆਪਣੇ ਬੇਟੇ ਨੂੰ ਵੀ ਸਾਰਾ ਸਿਖਾਇਆ ਹੋਇਆ, ਉਹਨੂੰ ਕਿਚਨ ਦਾ ਸਾਰਾ ਕੰਮ ਆਉਂਦਾ, ਕਿਉਂਕਿ ਕੱਲ੍ਹ ਨੂੰ ਕਿਹਦੇ 'ਤੇ ਕੀ ਪ੍ਰੋਬਲਮ ਆ ਜਾਵੇ ਕਿਸੇ ਨੂੰ ਨਹੀਂ ਪਤਾ, ਘੱਟੋ ਘੱਟ ਬੰਦਾ ਆਪਦੇ ਜੋਗਾ ਤਾਂ ਹੁੰਦਾ। ਸੋ ਮੈਂ ਨਿਰਭੈ ਨੂੰ ਵੀ ਸਾਰੀਆਂ ਸਬਜ਼ੀਆਂ ਸਿਖਾਤੀਆਂ ਆਪਣੇ ਹਸਬੈਂਡ ਨੂੰ, ਮੈਂ ਜੋਬਨ ਨੂੰ ਵੀ ਸਾਰਾ ਕੁਛ ਸਿਖਾਤਾ। ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਜੇ ਮੈਂ ਸ਼ੂਟ 'ਤੇ ਹਾਂ, ਮੈਂ ਜਿੰਨੀ ਮਰਜ਼ੀ ਲੇਟ ਜਾਵਾਂ, ਮੈਨੂੰ ਘੱਟੋ ਘੱਟ ਇਹ ਹੈ ਕਿ ਉਹ ਭੁੱਖੇ ਨਹੀਂ ਬੈਠੇ, ਨਹੀਂ ਤਾਂ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਸਾਰਿਆਂ ਦਾ ਕੰਮ ਕਰਨਾ, ਸਾਰਿਆਂ ਦਾ ਕਮਾਉਣਾ ਵੀ ਬਹੁਤ ਜ਼ਰੂਰੀ ਆ। ਅਸੀਂ ਸਾਰੇ ਇੱਕ ਦੂਜੇ ਦੇ ਪੂਰਕ ਹਾਂ, ਸੋ ਸਾਨੂੰ ਸਾਰਿਆਂ ਨਾਲ ਬਰਾਬਰ ਕੰਮ ਵੀ ਕਰਨਾ ਚਾਹੀਦਾ ਜੀ। ਅਤੇ ਹੁਣ ਤੁਹਾਡੇ ਘਰ ਦੇ ਵਿੱਚ ਦੋ ਕਲਾਕਾਰ ਸੀ ਪਹਿਲਾਂ, ਹੁਣ ਤਿੰਨ ਕਲਾਕਾਰ ਹੋ ਗਏ ਨੇ, ਅਤੇ ਤੁਹਾਡੀ ਰੋਜ਼ਮਰਾ ਦੀ ਕਨਵਰਸੇਸ਼ਨਸ ਕਿਵੇਂ ਹੁੰਦੀ ਹੈ? ਮਤਲਬ ਤੁਸੀਂ ਇੱਕ ਦੂਜੇ ਦੇ ਕੰਮ ਦੀ ਵੀ ਗੱਲ ਕਰਦੇ ਹੋ ਜਾਂ ਉਹ ਕਿਵੇਂ ਕਨਵਰਸੇਸ਼ਨਸ ਹੁੰਦੀਆਂ ਨੇ? ਸਾਡੇ ਜ਼ਿਆਦਾਤਰ ਤਾਂ ਨਿਰਭੈ ਲਿਖਦੇ ਆ ਰਾਈਟਿੰਗਸ ਨਾ ਉਹਨਾਂ ਦੀਆਂ ਹੁੰਦੀਆਂ ਨੇ, ਅਤੇ ਉਹ ਕੋਈ ਪਲੇਅ ਲਿਖ ਲਿਆ, ਫਿਰ ਉਹਨਾਂ ਨੇ ਮੈਨੂੰ ਸੁਣਾਉਣਾ, ਪੜ੍ਹ ਲੈ ਤੂੰ ਇਹਦੇ ਵਿੱਚ ਕੋਈ ਸੋਧ ਕਰ ਦੇ ਕੁਛ ਤੈਨੂੰ ਲੱਗਦਾ ਕਿਤੇ, ਤਾਂ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਬਾਕੀ ਮੇਰੇ ਬੇਟੇ ਨੂੰ ਹੋਲੀਵੁੱਡ ਮੂਵੀਜ਼ ਦੇਖਣ ਦਾ ਅਤੇ ਉਹਨੂੰ ਟੈਕਨੀਕਲੀ ਸਾਰਾ ਕੁਛ ਦੇਖਣ ਦਾ ਉਹਨੂੰ ਬਹੁਤ ਜ਼ਿਆਦਾ ਆ, ਅਤੇ ਉਹ ਉੱਦਾਂ ਦੀ ਸਾਡੇ ਨਾਲ ਗੱਲ ਕਰਦਾ ਹੁੰਦਾ, ਮੰਮਾ ਤੁਸੀਂ ਉਹ ਦੇਖਿਓ, ਉਹਦੇ ਵਿੱਚ ਆਹ ਚੀਜ਼, ਆਹ VFX ਐਂ ਸੀਗਾ, ਆਹ ਚੀਜ਼ ਜਿਹੜੀ ਇੱਥੇ ਪਈ ਸੀ ਉਹ ਉਹਨਾਂ ਦੀ ਕੰਟੀਨਿਊਟੀ 'ਚ ਨਹੀਂ ਸੀਗੀ, ਅਤੇ ਮਤਲਬ ਉਹ ਇੱਦਾਂ ਦੀ ਛੋਟੀਆਂ ਛੋਟੀਆਂ ਚੀਜ਼ਾਂ ਨੋਟ ਕਰਦਾ, ਅਤੇ ਉਹਦੀਆਂ ਉਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਉਹ ਮੈਂ ਘੱਟ ਦੇਖਦੀ ਹਾਂ ਤਾਂ ਮੈਨੂੰ ਪਤਾ ਨਹੀਂ ਹੁੰਦਾ, ਮੈਂ ਕਹਿੰਦੀ ਮੈਨੂੰ ਨਹੀਂ ਇਹਦੇ ਬਾਰੇ ਪਤਾ, ਮੈਨੂੰ ਦਿਖਾ ਦੀ ਫਿਰ ਦੱਸਦੀ ਹੈ ਨਾ। ਅਤੇ ਸਾਡੀਆਂ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਸੋ ਜਾਂ ਕਿਸੇ ਆਰਟਿਸਟ ਬਾਰੇ ਨਿਰਭੈ ਨੇ ਕਹਿਣਾ ਵੀ ਆਪਣੇ ਆਹ ਨਵੇਂ ਆਰਟਿਸਟ ਆ ਗਏ, ਆਹ ਮੁੰਡਾ ਵਧੀਆ ਨਿਕਲ ਜੁਗੇ, ਆਹ ਇੱਦਾਂ ਆ ਹੈ ਨਾ, ਇਹ ਸਿਰਫ ਦੋ ਚਾਰ ਦਿਨਾਂ ਲਈ ਆਇਆ, ਸਿਰਫ ਦੇਖਣ ਹੀ ਆਇਆ, ਮਤਲਬ ਸਹੀ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ। ਸੋ ਘਰ ਦੇ ਵਿੱਚ ਵੀ ਉਹੀ ਸਾਹਿਤਕ ਮਾਹੌਲ ਹੀ ਆ, ਉਹੀ ਚੱਲ ਰਹਿੰਦਾ। ਅਤੇ ਜੋਬਨ ਨੂੰ ਅਸੀਂ ਕਦੋਂ ਫਿਲਮਾਂ 'ਚ ਦੇਖ ਸਕਦੇ ਹਾਂ? ਹਜੇ ਤਾਂ ਉਹ ਹੋ ਗਿਆ ਹੈ ਕੈਨੇਡਾ PR ਹੋਣ, ਅਤੇ ਉਸ ਤੋਂ ਬਾਅਦ ਹੁਣ ਉਹ ਆ ਕੇ ਉਹਦਾ ਇੰਟਰਸਟ ਇੱਧਰ ਹੀ ਆ, ਅਤੇ ਆ ਕੇ ਦੇਖੋ ਫਿਰ ਉਹ ਕੀ ਕਰਦਾ ਜੀ, ਵੇਟ ਕਰ ਲੈਂਦੇ ਹਾਂ ਆਪਾਂ। ਉਹਦਾ ਥੋੜ੍ਹਾ ਡਾਇਰੈਕਸ਼ਨ ਦੇ ਵਿੱਚ ਵੀ ਹੈਗਾ। ਓਕੇ, ਅਤੇ ਫਿਰ ਇੱਦਾਂ ਹੋ ਸਕਦਾ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਜੋਬਨ ਇਨ ਫਿਊਚਰ ਤੁਹਾਨੂੰ ਡਾਇਰੈਕਟ ਕਰੇ, ਤੁਹਾਡੀ ਤੁਹਾਨੂੰ ਮੂਵੀ ਦੇ ਵਿੱਚ ਲਵੇ? ਹੋ ਸਕਦਾ, ਕਿਉਂਕਿ ਉਦੋਂ ਮੇਰੇ ਗਲਤੀਆਂ ਬਹੁਤ ਘੱਟਦਾ ਹੁੰਦਾ, ਮੈਂ ਕੋਈ ਐਕਟ ਕਰਦੀ ਹਾਂ ਮੈਨੂੰ ਨਾਲ ਦੀ ਨਾਲ ਦੱਸੂ ਇਹ ਤੁਸੀਂ ਠੀਕ ਨਹੀਂ ਕੀਤਾ, ਇਹ ਤੁਹਾਨੂੰ ਇੱਦਾਂ ਕਰਨਾ ਚਾਹੀਦਾ ਸੀ। ਈਵਨ ਮੈਂ ਥੋੜ੍ਹੇ ਦਿਨ ਹੋ ਗਏ ਫੋਟੋ ਸ਼ੂਟ ਕਰਾਇਆ, ਮੈਨੂੰ ਕਹਿੰਦਾ ਆਂਟੀ ਲੱਗਣ ਲੱਗ ਗਏ, ਮੋਟੇ ਹੋ ਗਏ, ਮਾੜਾ ਜਿਹਾ ਦੇਖ ਲਓ ਆਪਣੇ ਵੱਲ, ਮਤਲਬ ਇਹੋ ਜਿਹੀਆਂ ਚੀਜ਼ਾਂ ਨੂੰ ਨੋਟ ਕਰਦਾ, ਬਹੁਤ ਜ਼ਿਆਦਾ ਧਿਆਨ ਰੱਖਦਾ ਜੀ। ਅਤੇ ਤੁਸੀਂ ਥੀਏਟਰ 'ਚ ਕੰਮ ਕੀਤਾ, ਸਿਨੇਮਾ ਦੇ ਵਿੱਚ ਕੰਮ ਕਰ ਰਹੇ ਹੋ, ਅਤੇ ਸ਼ਾਰਟ ਮੂਵੀ ਵੀ ਕੀਤੀ ਹੈ, ਅਤੇ ਸੀਰੀਜ਼ OTT ਪਲੈਟਫਾਰਮਸ 'ਤੇ ਵੀ। ਅਤੇ ਮੇਰਾ ਸਵਾਲ ਹੈ ਕਿ ਕੁਛ ਬਦਲਿਆ ਐਕਟਿੰਗ ਪ੍ਰੋਫੈਸ਼ਨ ਦੇ ਵਿੱਚ? ਇੱਥੇ ਮਤਲਬ ਸਾਰੇ ਤੁਸੀਂ ਫੀਲਡਸ ਕਵਰ ਕਰ ਲਈਆਂ ਨੇ, ਅਤੇ ਕੁਛ ਬਦਲਿਆ ਤੁਹਾਡੇ ਐਜ਼ ਅ ਪ੍ਰੋਫੈਸ਼ਨ ਦੇ ਵਿੱਚ? ਕਿੱਦਾਂ ਆਪਣੀ ਇੰਡਸਟਰੀ 'ਚ ਪੁੱਛ ਰਹੇ ਹੋ ਜਾਂ ਇਕੱਲੇ? ਸਾਰੇ, ਮਤਲਬ ਥੀਏਟਰ ਵੀ ਕਰ ਲਿਆ, ਸਿਨੇਮਾ ਵੀ ਕਰ ਲਿਆ, ਅਤੇ ਇਹਨਾਂ ਵਿੱਚ ਕੁਛ ਡਿਫਰੈਂਸ ਸੀਗਾ ਜਾਂ ਸਭ ਕੁਛ ਬਸ ਐਕਟਿੰਗ? ਨਹੀਂ, ਜਿੱਦਾਂ ਥੀਏਟਰ ਅਲੱਗ ਚੀਜ਼ ਹੈ, ਹੈ ਨਾ, ਤੁਹਾਨੂੰ ਪਤਾ ਹੀ ਆ, ਮਤਲਬ ਲਾਈਵ ਦੇ ਵਿੱਚ ਸਾਰਾ ਕੁਛ ਹੋਣਾ, ਅਤੇ ਜਿਹੜਾ ਸਿਨੇਮਾ ਉਹ ਅਲੱਗ ਤਰ੍ਹਾਂ ਦਾ। ਬਟ ਹੁਣ ਜਿਹੜਾ ਸਿਨੇਮਾ ਬਹੁਤ ਚੇਂਜ ਹੋ ਗਿਆ, ਹੁਣ ਨਵੇਂ ਨਵੇਂ ਐਕਸਪੈਰੀਮੈਂਟ ਹੋਣ ਲੱਗ ਗਏ, ਨਵੀਆਂ ਨਵੀਆਂ ਚੀਜ਼ਾਂ ਆਉਣ ਲੱਗ ਗਈਆਂ, ਟੈਕਨੀਕਸ ਨਵੀਆਂ ਆ ਗਈਆਂ, ਸੋ ਬਹੁਤ ਚੀਜ਼ਾਂ ਨੇ ਜਿਹੜੀਆਂ ਚੇਂਜ ਹੋਈਆਂ ਨੇ, ਸਟਾਫ ਹੀ ਚੇਂਜ ਹੋ ਗਿਆ, ਮਤਲਬ
ਜਿਹੜਾ ਹੈਗਾ ਮੂਵੀਜ਼ ਦਾ ਸਟਾਫ ਹੀ ਚੇਂਜ ਹੋ ਗਿਆ। ਹੁਣ ਇਹ ਮੂਵੀ ਵਾਰਨਿੰਗ ਟਾਈਪ ਫਿਲਮਾਂ ਆਉਣ ਲੱਗ ਗਈਆਂ ਓ ਟੀ ਟੀ ਵਾਲੀਆਂ, ਹੈ ਨਾ। ਸੋ ਮੈਨੂੰ ਵੀ ਇੱਦਾਂ ਦੇ ਕਾਫੀ ਸਾਰੇ ਵੈਬ ਸੀਰੀਜ਼ ਆਉਂਦੇ ਆ ਜਿਹੜੇ ਬੋਲੀਵੁੱਡ ਕਹਿ ਸਕਦੇ ਹਾਂ, ਹਿੰਦੀ ਕਹਿ ਸਕਦੇ ਹਾਂ, ਬਟ ਹਜੇ ਮੈਂ ਉਹ ਕਰਦੀ ਨਹੀਂ। ਕੁਛ ਉਹਦੇ ਵਿੱਚ ਥੋੜ੍ਹਾ ਜਿਹਾ ਗ੍ਰੇ ਸ਼ੇਡ ਟਾਈਪ ਜ਼ਿਆਦਾ ਹੁੰਦਾ, ਸੋ ਮੈਂ ਉਸ ਚੀਜ਼ ਤੋਂ ਥੋੜ੍ਹੀ ਜਿਹੀ ਹਜੇ ਪਰੇ ਹਾਂ। ਮੈਂ ਕਰਨਾ ਨਹੀਂ ਚਾਹੁੰਦੀ, ਮੈਂ ਚਾਹੁੰਦੀ ਹਾਂ ਕਿ ਕਰੈਕਟਰਸ ਹੋਣ ਬਟ ਗ੍ਰੇ ਸ਼ੇਡ ਨਾ ਹੋਣ। ਸੋ ਕਾਫੀ ਚੀਜ਼ਾਂ ਨਵੀਆਂ ਆ ਗਈਆਂ, ਵੈਬ ਸੀਰੀਜ਼ ਆਪਣੀਆਂ ਵੀ ਚੱਲਦੀਆਂ ਨੇ, ਸਾਡੀ ਕੰਟਰੋਲ ਕਰੋ ਯਾਰ ਹੁਣ ਚੱਲ ਰਹੀ ਹੈ। ਮੈਂ ਪਹਿਲਾਂ ਯਾਰ ਜਿਗਰੀ ਕਸੂਤੀ ਡਿਗਰੀ ਕੀਤਾ ਸੀ, ਸੋ ਉੱਦਾਂ ਦੀਆਂ ਵੀ ਅੱਛੀਆਂ ਸਾਫ਼ ਸੁਥਰੀਆਂ ਜਿਹੜੀਆਂ ਮੈਂ ਉੱਦਾਂ ਦੀਆਂ ਕਰਨੀਆਂ ਚਾਹੁੰਦੀ ਹਾਂ, ਥੋੜ੍ਹੀ ਸਾਫ਼ ਸੁਥਰੀਆਂ ਹੋਣ, ਅੱਛੀਆਂ ਹੋਣ, ਅਤੇ ਗ੍ਰੇ ਸ਼ੇਡ ਤੋਂ ਮੈਂ ਥੋੜ੍ਹਾ ਗੁਰੇਜ਼ ਕਰਦੀ ਹਾਂ। ਜੀ, ਅਤੇ ਸਮੀਪ ਕੰਗ ਜੀ ਦੇ ਨਾਲ ਤੁਸੀਂ ਇਹ ਕਰ ਰਹੇ ਹੋ ਨਾ, ਕੰਟਰੋਲ ਕਰੋ ਯਾਰ ਦੇ ਭਾਬੀ ਬਣੇ ਹੋ, ਅਤੇ ਇੱਕ ਕਿਵੇਂ ਸਬਬ ਬਣਿਆ, ਕਿਵੇਂ ਤੁਸੀਂ ਮਤਲਬ ਤੁਹਾਨੂੰ ਔਫਰ ਕੀਤਾ ਇਹ ਸੀਰੀਜ਼ ਕਰਨਾ? ਸੁਨੀਪ ਕੰਗ ਸਰ ਨਾਲ ਮੈਂ ਪਹਿਲਾਂ ਮੂਵੀਜ਼ ਕਰੀਆਂ ਨੌਕਰ ਵਾਟੀ ਦਾ, ਅਤੇ ਫਿਰ ਮੈਂ ਇੱਕ ਕੀਤੀ ਸੀ, ਅਸੀਂ ਵੈਬ ਸੀਰੀਜ਼ ਹੀ ਕੀਤੀ ਸੀਗੀ, ਅਜੇ ਉਹਦੇ 4 ਕੁ ਐਪੀਸੋਡ ਰਹਿੰਦੇ ਆ, ਗੁਰਪ੍ਰੀਤ ਘੁੱਗੀ ਜੀ ਦੇ ਨਾਲ, ਮਾਸਟਰ ਸਕੀਮ ਸਿੰਘ, ਅਤੇ ਉਹਦੇ ਡਾਇਰੈਕਟਰ ਵੀ ਸੁਨੀਪ ਸਰ ਹੀ ਨੇ, ਅਤੇ ਫਿਰ ਇੱਕ ਫਿਲਮ ਗਿੱਪੀ ਭਾਈ ਦੀ ਅਜੇ ਆਉਣੀ ਆ, ਅਤੇ ਉਹ ਵੀ ਮੈਂ ਇਹਨਾਂ ਨਾਲ ਕੀਤੀ ਸੀ, ਉਹਦਾ ਨਾਮਕਰਨ ਹਜੇ ਹੋਇਆ ਨਹੀਂ, ਮੇ ਬੀ ਜਾਨੀ ਕਹਿ, ਉਦੋਂ ਜਾਨੀ ਕਹਿ ਰਹੇ ਸੀ, ਹੁਣ ਪਤਾ ਨਹੀਂ। ਤਾਂ ਸੁਨੀਪ ਸਰ ਦਾ ਜਦੋਂ ਮੈਨੂੰ ਉਹਨਾਂ ਦੇ ਅਸਿਸਟੈਂਟ ਦਾ ਫੋਨ ਆਇਆ, ਤਾਂ ਕਹਿੰਦੇ ਆਪਾਂ ਵੈਬ ਸੀਰੀਜ਼ ਕਰਨੀ ਆ, ਸੋ ਮੈਨੂੰ ਹਮੇਸ਼ਾ ਉਹਨਾਂ ਨਾਲ ਕੰਮ ਕਰਨਾ ਚੰਗਾ ਲੱਗਦਾ, ਕਿਉਂਕਿ ਉਹ ਨਾ ਬੰਦੇ ਨੂੰ ਬਹੁਤ ਆਰਾਮ 'ਚ ਰੱਖਦੇ ਆ। ਆਰਾਮ 'ਚ ਮੀਨਸ ਕਿ ਜੇ ਸਰ ਮੈਨੂੰ ਕੋਈ ਕੰਮ ਹੈ ਤਾਂ ਉਹ ਕਹਿੰਦੇ ਕੋਈ ਨਹੀਂ ਜੀ ਤੁਸੀਂ ਜਾਓ ਕੰਮ ਕਰ ਲਾਂਗੇ, ਮਤਲਬ ਉਹ ਇੱਦਾਂ ਦੇ ਆ ਨਾ, ਬਹੁਤ ਹੰਬਲ ਨੇ। ਅਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਅਸੀਂ 8 ਐਪੀਸੋਡ ਕਦੋਂ ਕਰਤੇ, ਸਾਨੂੰ ਪਤਾ ਹੀ ਨਹੀਂ ਸੀ ਲੱਗਦਾ। ਮੀਨਸ ਕੋਈ ਬੰਦਾ ਭਾਵੇਂ ਉੱਥੇ ਨਹੀਂ ਵੀ ਹੁੰਦਾ, ਉਹਦਾ ਕੰਮ ਫਿਰ ਲੈ ਲੈਣਗੇ, ਤੁਹਾਡਾ ਕੰਮ ਲੈ ਲਿਆ ਅੱਜ, ਇੱਦਾਂ ਕਰਦੇ ਆ, ਬਹੁਤ ਵਧੀਆ ਨੇ। ਉਹਨਾਂ ਦਾ ਜਿਹੜਾ ਤਰੀਕਾ ਨਾ ਉਹ ਅਲੱਗ ਹੈ ਬਾਕੀ ਡਾਇਰੈਕਟਰਸ ਤੋਂ, ਅੰਡਰਸਟੈਂਡਿੰਗ ਬਹੁਤ ਜ਼ਿਆਦਾ ਜੀ। ਅਤੇ ਤੁਸੀਂ ਵੀ ਸ਼ੌਕ ਰੱਖਦੇ ਹੋ, ਸੀਰੀਜ਼ ਦੇਖਦੇ ਹੋ, ਮੂਵੀਜ਼ ਦੇਖਦੇ ਹੋ? ਮੈਂ ਮੂਵੀਜ਼ ਬਹੁਤ ਘੱਟ ਦੇਖਦੀ ਹਾਂ, ਸੀਰੀਜ਼ ਵੀ ਬਹੁਤ ਘੱਟ ਦੇਖਦੀ ਹਾਂ। ਈਵਨ ਮੈਂ ਆਪਣੀ ਯਾਰ ਜਿਗਰੀ ਕਸੂਤੀ ਡਿਗਰੀ ਵੀ ਪੂਰੀ ਨਹੀਂ ਦੇਖੀ। ਨਹੀਂ ਦੇਖੀ ਤੁਸੀਂ? ਅਸੀਂ ਬਾਰ ਬਾਰ ਦੇਖ ਲਈ, ਬਟ ਮੈਂ ਕੰਟਰੋਲ ਕਰੋ ਯਾਰ ਦੇਖ ਲਈ, ਕਿਉਂਕਿ ਇੱਕ ਇੱਕ ਐਪੀਸੋਡ ਆਉਂਦਾ ਹੁੰਦਾ, ਅਤੇ ਹੁਣ ਉਨਾ ਕੁ ਟਾਈਮ ਹੁੰਦਾ ਵੀ ਮੈਂ ਦੇਖ ਲੈਂਦੀ ਹਾਂ। ਤੁਸੀਂ ਜੋਬਨ ਓਪਨ ਏਅਰ ਥੀਏਟਰ ਨੂੰ ਕਿਸ ਲੈਵਲ 'ਤੇ ਦੇਖਦੇ ਹੋ, ਅੱਗੇ ਕੀ ਪਲਾਨਸ ਨੇ? ਅੱਗੇ ਤਾਂ ਇਹ ਹੈ ਕਿ ਹਜੇ ਤਾਂ ਸਾਡਾ ਜਿਹੜਾ ਬਣਾਇਆ ਹੋਇਆ 100 ਗਜ਼ ਦੇ ਵਿੱਚ ਇੱਕ ਗ੍ਰੀਨ ਰੂਮ ਹੈ, ਵਾਸ਼ਰੂਮ ਹੈ, ਇੱਕ ਉੱਪਰ ਰੂਮ ਹੈ, ਤਾਂ ਕਿ ਜਿਹੜਾ ਕੋਈ ਬੱਚਾ ਉੱਥੇ ਰਾਤ ਨੂੰ ਰਹਿੰਦਾ ਰਹਿ ਸਕਦਾ, ਉੱਥੇ ਸਾਰਾ ਕੁਛ ਹੈਗਾ, ਗੈਸ, ਫਰਿੱਜ ਵਗੈਰਾ, ਐਵਰੀਥਿੰਗ। ਅਤੇ ਅੱਗੇ ਸਟੇਜ ਬਣੀ ਹੋਈ ਆ, ਬਾਕੀ ਸੀੜੀਆਂ ਬਣੀਆਂ ਹੋਈਆਂ ਨੇ ਬੈਠਣ ਨੂੰ। ਹੁਣ ਜਗ੍ਹਾ ਸਾਨੂੰ ਥੋੜ੍ਹੀ ਲੱਗਦੀ ਸੀ, ਕਈ ਵਾਰ ਰਸ਼ ਜ਼ਿਆਦਾ ਹੋ ਜਾਂਦਾ ਤਾਂ ਫਿਰ ਸਾਨੂੰ ਪਿੱਛੇ ਨੂੰ ਥੋੜ੍ਹਾ ਵਧਾ ਕੇ ਲਗਾ ਕੇ, ਹੈ ਨਾ, ਫੱਟੇ ਫੁੱਟੇ ਜੇ ਲੈਵਲ ਜਾ ਕਰਕੇ ਤਾਂ ਕਰਨਾ ਪੈਂਦਾ ਸੀਗਾ। ਹੁਣ ਅਸੀਂ ਇਹ ਸੋਚਿਆ ਸੀਗਾ ਕਿ ਇਹਨੂੰ ਇੱਕ ਬੇਸਮੈਂਟ ਬਣਾ ਕੇ ਅਤੇ ਇਹ ਜਗ੍ਹਾ ਰੱਖ ਕੇ ਇਹਦੇ ਉੱਪਰ ਛੱਤ ਪਾ ਕੇ ਅਤੇ ਉੱਪਰ ਓਪਨ ਏਅਰ ਬਣਾਈਏ, ਤਾਂ ਕਿ ਜਿਹੜਾ ਗ੍ਰੀਨ ਰੂਮ ਵਾਲਾ ਕੰਮ ਹੇਠਾਂ ਹੋ ਜਾਇਆ ਕਰੇ, ਬੰਦਾ ਰੈਡੀ ਹੋ ਕੇ ਹੇਠੋਂ ਉੱਪਰ ਜਾਵੇ ਸਟੇਜ ਦੇ ਵੱਲ, ਉੱਧਰ ਨੂੰ ਹੀ ਸੀੜੀਆਂ ਹੋਣ ਸਟੇਜ ਵੱਲ ਨੂੰ, ਬੰਦਾ ਰੈਡੀ ਹੋ ਕੇ ਉੱਪਰ ਜਾਊਗਾ ਅਤੇ ਬਾਕੀ ਸਾਰਾ ਸਮਾਨ ਨੀਚੇ ਹੀ ਆ, ਅਤੇ ਇੱਦਾਂ ਅਸੀਂ ਚਾਹੁੰਦੇ ਸੀਗੇ। ਬਾਕੀ ਹੁਣ ਦੇਖੋ ਵੀ ਕਰ ਸਕਦੇ ਹਾਂ ਕਦੋਂ ਕਰ ਸਕਦੇ ਹਾਂ, ਇਹ ਉਹਦੇ 'ਤੇ ਹੈ ਜੀ। ਅਤੇ ਕੋਵਿਡ ਟਾਈਮਸ ਦੀ ਗੱਲ ਕਰੀਏ, ਬਹੁਤ ਔਖਾ ਸਮਾਂ ਸੀ, ਅਤੇ ਬੋਲੀਵੁੱਡ ਇੰਡਸਟਰੀ ਜਿਹੜੀ ਹੈ, ਮੂਵੀ ਇੰਡਸਟਰੀ ਹੈ, ਉਹ ਬਹੁਤ ਜ਼ਿਆਦਾ ਉਹਨਾਂ ਨੇ ਸਟਰਗਲ ਕੀਤਾ ਹੈ ਅਤੇ ਉਹ ਹੁਣ ਵੀ ਕਰ ਰਿਹਾ। ਕੋਵਿਡ ਟਾਈਮਸ ਤੋਂ ਬਾਅਦ ਕੋਈ ਵੀ ਇੱਦਾਂ ਦੀ ਮੂਵੀ ਨਹੀਂ ਆਈ ਜੋ ਹਿੱਟ ਗਈ ਹੋ, ਲੇਕਿਨ ਜੇ ਬੋਲੀਵੁੱਡ ਦੀ ਗੱਲ ਕਰੀਏ ਇੱਦਾਂ ਨਹੀਂ ਹੈ, ਯਾਰ ਮੇਰਾ ਤਿਤਲੀਆਂ ਵਰਗਾ ਸੁਪਰ ਹਿੱਟ ਗਈ ਹੈ। ਹਾਂਜੀ, ਅਤੇ ਕੀ ਕਹਿਣਾ ਚਾਹੋਗੇ ਬੋਲੀਵੁੱਡ ਦੇ ਬਾਰੇ ਆਫਟਰ ਕੋਵਿਡ ਟਾਈਮਸ? ਹੁਣ ਇੰਨਾ ਵਧੀਆ ਗਰੋ ਹੋ ਰਿਹਾ ਸਾਡਾ ਸਿਨੇਮਾ, ਪੰਜਾਬੀ ਸਿਨੇਮਾ, ਜਿੱਦਾਂ ਸਾਊਥ ਦਾ ਸਿਨੇਮਾ ਬਹੁਤ ਉੱਪਰ ਚਲਾ ਗਿਆ, ਮੈਂ ਤਾਂ ਇਹੀ ਉਮੀਦ ਕਰੂੰਗੀ ਕਿ ਆਪਣਾ ਵੀ ਇੰਨਾ ਹੀ ਜਾਵੇ। ਸੋ ਜਿਹੜੇ ਇਹਦਾ ਰੀਜ਼ਨ ਇਹ ਹੈ ਕਿ ਐਕਸਪੈਰੀਮੈਂਟ ਬਹੁਤ ਹੋਣ ਲੱਗ ਗਿਆ ਅੱਜ ਕੱਲ੍ਹ ਫਿਲਮਾਂ ਦੇ ਵਿੱਚ, ਤਾਂ ਇਹ ਹੋਣੇ ਵੀ ਚਾਹੀਦੇ ਨੇ। ਹੁਣੇ ਫਿਲਮ ਆਈ ਮੋਹ ਵੀ ਇੱਕ ਅਲੱਗ ਐਕਸਪੈਰੀਮੈਂਟ ਸੀਗਾ, ਬਹੁਤ ਵਧੀਆ ਉਹਦੇ ਵਿੱਚ ਔਰਤ ਦੇ ਜਜ਼ਬਾਤਾਂ ਦੀ ਗੱਲ ਕੀਤੀ ਗਈ ਆ, ਮੈਨੂੰ ਤਾਂ ਬਹੁਤ ਚੰਗੀ ਲੱਗੀ, ਹੈ ਨਾ। ਸੋ ਉਹ ਇੱਕ ਅਲੱਗ ਜੋਨਰ ਸੀਗਾ, ਜਿਹੜਾ ਯਾਰ ਮੇਰਾ ਤਿਤਲੀਆਂ ਵਰਗਾ ਇੱਕ ਕੌਮਿਕ ਹੋਣ ਦੇ ਨਾਲ ਨਾਲ ਇੱਕ ਬਹੁਤ ਵੱਡਾ ਮੈਸੇਜ ਵੀ ਸੀਗਾ।
ਸੋ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਸਾਨੂੰ ਇੱਕ ਦੂਜੇ ਤੋਂ ਦੂਰ ਕਰਤਾ, ਅਸੀਂ ਘਰ ਬੈਠੇ ਹੀ ਇੱਕ ਦੂਜੇ ਤੋਂ ਦੂਰ ਹਾਂ, ਦੂਰ ਬੈਠੇ ਸਾਡੇ ਬਹੁਤ ਨੇੜੇ ਬੈਠੇ ਨੇ ਜਿਨ੍ਹਾਂ ਨੂੰ ਅਸੀਂ ਪਰਸਨਲੀ ਜਾਣਦੇ ਵੀ ਨਹੀਂ, ਸਿਰਫ ਸਾਨੂੰ ਉਹ ਵੀ ਨਾਮ ਪਤਾ ਨਹੀਂ ਫੇਕ ਹੈ ਕਿ ਸਹੀ ਹੈ, ਸਾਨੂੰ ਉਹ ਵੀ ਨਹੀਂ ਪਤਾ ਨਾ, ਉੱਦਾਂ ਦੇ ਉਹ ਐਕਸਪੈਰੀਮੈਂਟ ਸੀਗੇ। ਇਹ ਮੈਨੂੰ ਇੱਦਾਂ ਦੇ ਕੰਮ ਵੀ ਅੱਛੇ ਲੱਗਦੇ, ਮੈਂ ਚਲੋ ਉਸ ਫਿਲਮ ਦਾ ਪਾਰਟ ਹਾਂ ਅਤੇ ਮੈਨੂੰ ਵਧੀਆ ਲੱਗਿਆ। ਅਤੇ ਬਹੁਤ ਸਾਰੀਆਂ ਹੁਣ ਜਿਹੜੀਆਂ ਅੱਗੇ ਵੀ ਮੂਵੀਜ਼ ਆ ਰਹੀਆਂ ਨੇ, ਕਾਫੀ ਐਕਸਪੈਰੀਮੈਂਟ ਹੋਣ ਲੱਗ ਗਈ। ਸੋ ਜਿਹੜੇ ਐਕਸਪੈਰੀਮੈਂਟ, ਜਦੋਂ ਕਿਸੇ ਚੀਜ਼ 'ਤੇ ਸਰਚ ਹੋਣ ਲੱਗ ਜਾਂਦੀ ਹੈ, ਰਿਸਰਚ ਹੋਣ ਲੱਗ ਜਾਂਦੀ ਆ, ਐਕਸਪੈਰੀਮੈਂਟ ਹੋਣ ਲੱਗ ਜਾਂਦੇ ਆ, ਫਿਰ ਉਹਦਾ ਵਧਣਾ ਫੁੱਲਣਾ ਤਾਂ ਤੈਅ ਹੀ ਹੁੰਦਾ। ਸੋ ਮੈਨੂੰ ਲੱਗਦਾ ਜਿਵੇਂ ਸਾਊਥ ਦਾ ਸਿਨੇਮਾ ਜਿੱਥੇ ਤੱਕ ਪਹੁੰਚਿਆ, ਆਪਣਾ ਵੀ ਉਵੇਂ ਜਾਊਗਾ, ਅਤੇ ਮੈਂ ਤਾਂ ਇਹੀ ਕਾਮਨਾ ਕਰਦੀ ਹਾਂ ਜੀ। ਪਰ ਲੋਕਡਾਊਨ ਦੇ ਵੇਲੇ, ਜਦੋਂ ਲੋਕਡਾਊਨ ਸ਼ੁਰੂ ਹੀ ਹੋਇਆ ਸੀ, ਤੁਹਾਡੀ ਦੋ ਮੂਵੀਜ਼ ਰਿਲੀਜ਼ ਹੋਣੀਆਂ ਸੀ ਜਾਂ ਹੋ ਗਈਆਂ ਸੀ, ਇੱਕੋ ਮਿੱਕੇ ਹੋ ਗਈਆਂ ਸੀ? ਹਾਂਜੀ, ਅਤੇ ਚੱਲ ਮੇਰਾ ਪੁੱਤ ਚੱਲੀਆਂ ਸੀਗੀਆਂ, ਸਿਰਫ ਇੱਕ ਦਿਨ ਚੱਲੀਆਂ ਸੀ, ਮੈਂ ਉਹ ਦੇਖ ਹੀ ਨਹੀਂ ਪਾਈ, ਅੱਜ ਤੱਕ ਵੀ ਨਹੀਂ ਦੇਖ ਪਾਈ, ਬਿਕੋਜ਼ ਉਹ ਅਗਲੇ ਦਿਨ ਲੋਕਡਾਊਨ ਹੋ ਗਿਆ, ਇੱਕ ਦਿਨ ਹੀ ਲੱਗੀ ਸੀਗੀ। ਇੱਕੋ ਮਿੱਕੇ, ਚੱਲ ਮੇਰਾ ਪੁੱਤ ਦੋਨੋਂ ਲੱਗੀਆਂ ਸੀਗੀਆਂ, ਬਟ ਜਿਨ੍ਹਾਂ ਨੇ ਦੇਖੀਆਂ ਨੇ ਉਹਨਾਂ ਨੂੰ ਵਧੀਆ ਲੱਗੀਆਂ, ਮੈਂ ਨਹੀਂ ਦੇਖ ਪਾਈ। ਬਟ ਇਹ ਉਹਨਾਂ ਪ੍ਰੋਡਿਊਸਰਸ ਲਈ ਬਹੁਤ ਔਖਾ ਹੁੰਦਾ ਇਹ ਟਾਈਮ, ਜਦੋਂ ਤੁਹਾਡੀ ਫਿਲਮ 'ਤੇ ਇੰਨਾ ਪੈਸਾ ਲੱਗਿਆ ਅਤੇ ਉਹ ਲੱਗੀ ਅਤੇ ਇੱਕ ਦਿਨ ਹੀ ਲੱਗੀ ਅਤੇ ਪ੍ਰੋਫਿਟ ਵੀ ਨਹੀਂ ਹੋਇਆ ਨਾ, ਅਤੇ ਉਸ ਚੀਜ਼ ਨੂੰ ਲੈ ਕੇ ਦੁੱਖ ਵੀ ਹੁੰਦਾ ਬਹੁਤ ਵਾਰੀ। ਚਲੋ ਉਹ ਟਾਈਮ ਸੀਗਾ, ਲੰਘ ਗਿਆ, ਪਰ ਹੁਣ ਅੱਗੋਂ ਇੱਦਾਂ ਦਾ ਟਾਈਮ ਨਾ ਆਵੇ, ਹੈ ਨਾ, ਇਹੀ ਕਾਮਨਾ ਕਰਦੇ ਹਾਂ ਆਪਾਂ ਤਾਂ। ਸੋ ਪ੍ਰੋਡਿਊਸਰਸ ਵਧੀਆ ਵਧੀਆ ਫਿਲਮਾਂ ਲੈ ਕੇ ਆਉਂਦੇ ਰਹਿਣ ਅਤੇ ਆਪਾਂ ਕਰਦੇ ਰਹੀਏ ਜੀ। ਆ ਹੋ ਗਈਆਂ ਗੱਲਾਂ ਫਿਲਮਾਂ ਦੀਆਂ, ਅਤੇ ਹੁਣ ਨਿੱਜੀ ਜ਼ਿੰਦਗੀ ਦੀ ਗੱਲ ਕਰਦੇ ਹਾਂ। ਇੱਦਾਂ ਹੁੰਦਾ ਤੁਸੀਂ ਕੰਮ ਵੀ ਕਰਦੇ ਹੋ, ਠੀਕ ਹੈ, ਐਕਟਿੰਗ ਕਰਦੇ ਹੋ, ਫਿਲਮਸ 'ਚ ਕੰਮ ਕਰਦੇ ਹੋ, ਘਰ ਜਾਂਦੇ ਹੋ, ਤੁਸੀਂ ਪਰਵਰਿਸ਼ ਕੀਤੀ ਆਪਣੇ ਮੁੰਡੇ ਦੀ ਅਤੇ ਘਰ ਸਾਂਭਿਆ, ਅਤੇ ਕਦੇ ਇੱਦਾਂ ਪੁਆਇੰਟ ਆਇਆ ਤੁਸੀਂ ਫਰਸਟ੍ਰੇਟ ਹੋ ਗਏ ਸੀ ਜਾਂ ਇੱਦਾਂ ਸੋਚਿਆ ਹੋਵੇ ਕਿ ਬਸ ਹੁਣ ਅੱਗੇ ਨਹੀਂ? ਨਹੀਂ ਨਹੀਂ, ਇੱਦਾਂ ਨਹੀਂ ਮੈਂ ਸੋਚਿਆ, ਮਤਲਬ ਮੈਂ ਬਿਜ਼ੀ ਰਹਿਣਾ ਬਹੁਤ ਚੰਗਾ ਲੱਗਦਾ ਮੈਨੂੰ, ਜੇ ਮੈਂ ਵਿਹਲੀ ਰਹਿੰਦੀ ਹਾਂ ਤਾਂ ਮੈਨੂੰ ਲੱਗਦਾ ਮੈਂ ਬਿਮਾਰ ਹਾਂ, ਘਰ ਵੀ ਇੱਦਾਂ ਹੀ ਹੁੰਦਾ। ਮੇਰੇ ਹਸਬੈਂਡ ਵੀ ਕਹਿੰਦੇ ਹੁੰਦੇ ਨੇ ਜੇ ਘਰ ਕੋਈ ਨਹੀਂ ਹੁੰਦਾ ਤਾਂ ਮੈਂ ਬਹੁਤ ਕੰਮ ਕਰਦੀ ਹਾਂ, ਬਹੁਤ ਸਾਰਾ ਕੁਛ ਸਾਫ਼ ਕਰ, ਯੇ ਕਰ, ਵੋ ਕਰ, ਡਸਟਿੰਗ ਕਰ, ਹੈ ਨਾ। ਉਹ ਮੈਨੂੰ ਕਹਿਣਗੇ ਇੱਕ ਦਿਨ ਤਾਂ ਸਾਰੀ ਬਾਹਰ ਚਲੇ ਜਾਂਦੇ, ਤੂੰ ਸਾਰੇ ਘਰ ਦੀ ਸਫਾਈ ਕਰਦੇ। ਮੈਂ ਬਿਜ਼ੀ ਰਹਿਣਾ ਪਸੰਦ ਕਰਦੀ ਹਾਂ, ਸੋ ਆਪਣਾ ਜਿਹੜਾ ਦਿਮਾਗ ਆ ਉਹ ਹੋਰ ਪਾਸੇ ਨਹੀਂ ਜਾਂਦਾ। ਜੇ ਫਰਸਟ੍ਰੇਟ ਬੰਦਾ ਤਾਂ ਹੁੰਦਾ ਆ ਜਦੋਂ ਉਹ ਵਿਹਲਾ ਹੁੰਦਾ ਅਤੇ ਉਹਦਾ ਦਿਮਾਗ ਇੱਧਰ ਉੱਧਰ ਜਾਂਦਾ ਰਹਿੰਦਾ। ਸੋ ਮੈਂ ਬਿਜ਼ੀ ਰਹਿਣਾ ਮੈਨੂੰ ਪਸੰਦ ਹੈ, ਡਰਾਈਵ ਕਰਨਾ ਮੈਨੂੰ ਪਸੰਦ ਹੈ, ਉੱਚੀ ਉੱਚੀ ਗਾਣੇ ਸੁਣਨੇ ਮੈਨੂੰ ਪਸੰਦ ਹੈ ਡਰਾਈਵ ਕਰਦੇ ਹੋਏ, ਹੈ ਨਾ। ਸੋ ਇੱਕ ਮੇਰੀ ਤਮੰਨਾ ਕਿ ਮੇਰੇ ਸਾਰੇ ਘਰ ਦੇ ਵਿੱਚ ਮਿਊਜ਼ਿਕ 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 ਚੱਲਦਾ ਹੋਵੇ, ਪਰ ਉਹ ਮੇਰੇ ਘਰ ਵਾਲੇ ਨੇ ਮੇਰੀ ਹਜੇ ਤੱਕ ਕੋਈ ਇੱਛਾ ਪੂਰੀ ਨਹੀਂ ਕੀਤੀ, ਇਹ ਮੇਰਾ ਉਲੰਭ ਹੈ। ਇਸ ਵੀਡੀਓ ਰਾਹੀਂ ਦੱਸ ਦਿਓ ਪੂਰੀ ਕਰੇ ਵਿੱਚ ਤੁਹਾਡੀ, ਹੈ ਨਾ ਜੀ। ਅਤੇ ਤੁਹਾਡੀ ਮੈਂ ਇੱਕ ਵੀਡੀਓ ਦੇਖੀ ਸੀ, ਇੰਟਰਵਿਊ ਨਹੀਂ, ਵੈਲੰਟਾਈਨ ਡੇ ਸਪੈਸ਼ਲ, ਤੁਸੀਂ ਅਤੇ ਤੁਹਾਡੇ ਹਸਬੈਂਡ ਨੇ ਜੀ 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 ਅਤੇ ਤੁਸੀਂ ਰਿਵੀਲ ਕਰ ਰਹੇ ਸੀ ਆਪਣੇ ਲਵ ਸਟੋਰੀ, ਅਤੇ ਇੱਦਾਂ ਲੱਗ ਰਿਹਾ ਸੀ ਜਿਵੇਂ ਦੋ ਬੈਸਟ ਫਰੈਂਡਸ ਆਪਸ ਦੇ ਵਿੱਚ ਗੱਲਾਂ ਕਰ ਰਹੇ ਹੋਣ। ਅਸੀਂ ਹਮੇਸ਼ਾ ਹੀ ਇੱਦਾਂ ਰਹਿੰਦੇ ਹਾਂ। ਹਾਂ, ਅਤੇ ਉਹ ਕੀ ਸੀਕਰੇਟ ਹੈ? ਮਤਲਬ 20 ਸਾਲਾਂ ਤੋਂ ਉੱਤੇ ਹੋ ਗਏ ਤੁਹਾਨੂੰ, ਅਤੇ ਸਕਸੈਸਫੁਲ ਮੈਰਿਜ ਦਾ ਕੀ ਸੀਕਰੇਟ ਹੈ ਸਾਨੂੰ ਦੱਸੋ ਪਲੀਜ਼। ਸ਼ਾਇਦ ਮੈਨੂੰ ਲੱਗਦਾ ਸੀ ਉਹ ਜਿਹੜਾ ਇੱਕ ਹਸਬੈਂਡ ਵਾਈਫ ਵਾਲਾ ਇੱਕ ਦੂਜੇ 'ਤੇ ਰੋਬ ਜਿਹਾ ਜਮਾਉਣ ਵਾਲਾ ਚੀਜ਼ ਹੁੰਦਾ ਵੀ ਹਾਂ ਇਹ ਤਾਂ ਬਸ ਹੁਣ ਇਹ ਤਾਂ ਮੇਰੀ ਪ੍ਰੋਪਰਟੀ ਹੋ ਗਈ, ਉਹ ਨਹੀਂ ਹੈਗਾ। ਮਤਲਬ ਜ਼ਿੰਦਗੀ ਜਿਉਂ ਰਿਹਾ ਅਸੀਂ ਇੱਕ ਦੂਜੇ ਨਾਲ, ਵਧੀਆ ਜ਼ਿੰਦਗੀ ਜਿਉਂ ਰਿਹਾ, ਸੋ ਜਿਉਣ ਦੇ ਰਿਹਾ ਇੱਕ ਦੂਜੇ ਨੂੰ ਵੀ ਤੂੰ ਆਪਣੀ ਜ਼ਿੰਦਗੀ ਜਿਉ। ਸੋ ਉਹ ਮੈਨੂੰ ਕਹਿੰਦੇ ਤੂੰ ਜਿਉਂ, ਕੱਟਣੀ ਨਹੀਂ ਹੈਗੀ ਜ਼ਿੰਦਗੀ, ਜਿਉਣੀ ਆ। ਸੋ ਉਹ ਜਿਉਣਾ ਚਾਹੁੰਦੇ ਹਾਂ ਅਸੀਂ, ਇਸ ਕਰਕੇ ਅਸੀਂ ਇੱਦਾਂ ਰਹਿੰਦੇ ਹਾਂ। ਜੇ ਕੋਈ ਵੀ ਨਵਾਂ ਬੰਦਾ ਸਾਨੂੰ, ਚਲੋ ਹੁਣ ਤਾਂ ਇੰਟਰਵਿਊਜ਼ ਕਰਕੇ ਸਭ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਬੈਂਡ ਵਾਈਫ ਹਾਂ, ਅਤੇ ਅਦਰਵਾਈਜ਼ ਪਹਿਲਾਂ ਨਾ ਕਿਸੇ ਨੂੰ ਪਤਾ ਨਹੀਂ ਸੀ ਹੁੰਦਾ, ਉਹਨਾਂ ਨੂੰ ਲੱਗਦਾ ਹੁੰਦਾ ਸੀ ਵੀ ਇਹ ਫਰੈਂਡਸ ਨੇ। ਅਸੀਂ ਯੂਨੀਵਰਸਿਟੀ ਜਾਂਦੇ ਹੁੰਦੇ ਸੀਗੇ, ਕਈ ਵਾਰ ਮੈਂ ਰਿਹਰਸਲ 'ਤੇ ਵੀ ਹੁੰਦੀ ਸੀ, ਇਹ ਆ ਜਾਂਦੇ ਹੁੰਦੇ ਸੀ ਉੱਥੇ, ਤਾਂ ਜੋ ਬੈਠੇ ਉਹ ਹੀ ਆ ਜਾ ਇੱਥੇ ਚਾਹ ਪੀਂਦੇ ਹਾਂ ਨਾ ਜਿੱਦਾਂ, ਤਾਂ ਸਭ ਨੂੰ ਇੱਦਾਂ ਹੀ ਲੱਗਦਾ ਸੀਗਾ ਵੀ ਵੈਸੇ ਹੀ ਮੁੰਡਾ ਕੁੜੀ ਬੈਠੇ ਆ, ਹੈ ਨਾ, ਅਤੇ ਵੀ ਫਰੈਂਡਸ ਨੇ ਬਹੁਤ। ਇੱਕ ਵਾਰੀ ਦੀ ਗੱਲ ਦੱਸਦੀ ਹਾਂ ਮੈਂ, ਅਸੀਂ ਨਾ ਪਟਿਆਲੇ ਘਰ ਲਿਆ ਸੀਗਾ, ਅਤੇ ਉਹਦਾ ਆਹ ਫਰਸ਼ ਜਿਹਾ ਪਾਉਣਾ ਸੀ ਜਿੱਦਾਂ ਟਾਇਲਸ ਵਗੈਰਾ ਲੈ ਕੇ ਆਉਣੀਆਂ, ਅਤੇ ਉਹ ਟਾਇਲ ਵਾਲਾ ਜਿਹੜਾ ਮਿਸਤਰੀ ਸੀ ਜਿੱਥੋਂ ਅਸੀਂ ਟਾਇਲ ਲੈ ਕੇ ਆਉਂਦੇ ਹੁੰਦੇ ਸੀਗੇ, ਉਹਨੂੰ ਪਤਾ ਹੀ ਨਾ ਲੱਗਿਆ ਵੀ ਇਹ ਕੀ ਨੇ ਇਹ ਦੋਵੇਂ, ਵੀ ਇਹ ਮੁੰਡੇ ਨੇ ਕੁੜੀ ਨੂੰ ਭਜਾਇਆ ਹੋਇਆ ਵੀ ਜਿਹੜੇ ਐਂ ਜਿਹੇ ਆਉਂਦੇ ਨੇ ਦੋਨੇ, ਉਹਨੂੰ ਕਹਿ ਦਿੰਦਾ ਵੀ ਤੂੰ ਪਸੰਦ ਕਰ ਟਾਈਲਾਂ ਅਤੇ ਤੂੰ ਦੇਖਣਾ ਹੀ ਇਹ ਵੋ ਕਿਚਨ ਦੀਆਂ ਤੂੰ, ਹੈ ਨਾ, ਮਤਲਬ ਉਹਨੂੰ ਪਤਾ ਨਾ ਲੱਗੇ ਵੀ ਇਹ ਹਸਬੈਂਡ ਵਾਈਫ ਨੇ ਕੀ ਨੇ। ਅਤੇ ਇੱਕ ਦਿਨ ਉਹ ਜਿਹੜਾ ਉਹਨਾਂ ਨੇ
ਵੀ ਉੱਥੋਂ ਹੀ ਦਿੱਤਾ ਸੀਗਾ ਕੰਮ ਕਰਨ ਵਾਲਾ ਹੈ ਨਾ, ਤੇ ਉਹਨੂੰ ਕਹਿੰਦੇ ਤੂੰ ਨਾ ਪਤਾ ਕਰ, ਇਹ ਪੰਜਾਬ ਚੋਂ ਕਿ ਲਿਆਇਆ ਹੋਇਆ। ਅੱਛਾ, ਕਿਉਂਕਿ ਮੈਨੂੰ ਥੋੜੇ ਵੱਡੇ ਲੱਗਦੇ ਸੀਗੇ, ਮੈਂ ਛੋਟੀ ਲੱਗਦੀ ਸੀ। ਹੁਣ ਹੈ ਵੀ ਇਹ ਗੱਲ 2009 ਦੀ, ਜਦੋਂ ਹੀਰ ਰਾਂਝਾ ਆਈ ਆ ਉਦੋਂ ਤਾਂ ਹੋਰ ਵੀ ਉਮਰ ਘੱਟ ਸੀਗੀ, ਹੈ ਨਾ। ਤੇ ਉਹ ਕਹਿੰਦਾ ਵੀ ਵਿੱਚ ਮਾਜਰਾ ਕਿਆ ਹੈ, ਹੈ ਨਾ। ਇੱਕ ਦਿਨ ਫਿਰ ਉਹਨੂੰ ਜਦੋਂ ਮਤਲਬ ਪਤਾ ਲੱਗ ਗਿਆ ਵੀ ਇਹ ਹਸਬੈਂਡ ਵਾਈਫ ਹੀ ਨੇ, ਫਿਰ ਮੈਨੂੰ ਕਹਿੰਦਾ ਮੈਡਮ ਇੱਕ ਬਾਤ ਬਤਾਊ। ਮੈਂ ਕਿਹਾ ਹਾਂਜੀ, ਗੁੱਸਾ ਮਤ ਕਰਨਾ। ਮੈਂ ਕਿਹਾ ਨਹੀਂ ਕਰਦੀ। ਕਹਿੰਦਾ ਵੀ ਉਹ ਹਮਾਰਾ ਮਾਲਿਕ ਹੈ ਨਾ, ਉਸਨੇ ਪੁੱਛਿਆ ਕਿ ਪਤਾ ਕਰਨਾ ਮਾਜਰਾ ਕਿਆ ਹੈ। ਇੱਕ ਵਾਰੀ ਉੱਥੇ ਦੁਬਾਰਾ ਗਏ, ਫਿਰ ਬੇਟੇ ਨੂੰ ਨਾਲ ਲੈ ਕੇ ਗਏ, ਫਿਰ ਉਹਨਾਂ ਨੂੰ ਦੱਸ ਗਏ ਵੀ ਇਹ ਸਾਡਾ ਬੇਟਾ। ਪ੍ਰੂਵ ਕਰਨਾ ਪਿਆ ਉਹਨਾਂ ਨੂੰ। ਸੋ ਸਾਡਾ ਜਿਹੜਾ ਇੱਕ ਦੂਜੇ ਨਾਲ ਗੱਲ ਕਰਨ ਦਾ ਢੰਗ ਹੈ, ਬਿਹੇਵ ਹੈ ਇੱਕ ਦੂਜੇ ਨਾਲ, ਉਹ ਫਰੈਂਡਸ ਵਾਲਾ, ਤਾਂ ਕਰਕੇ ਕਿਸੇ ਨੂੰ ਇੰਨਾ ਪਤਾ ਨਹੀਂ ਲੱਗਦਾ ਜੀ। ਅਤੇ ਰਾਜੀ, ਤੁਹਾਡੀ ਸੋਚ ਦੀ ਗੱਲ ਕਰੀਏ ਵਿਆਹ ਤੋਂ ਪਹਿਲਾਂ ਅਤੇ ਵਿਆਹ ਤੋਂ ਬਾਅਦ, ਮੈਨੂੰ ਪਤਾ ਤਾਂ ਲੱਗ ਹੀ ਰਿਹਾ, ਪਰ ਕਿੰਨਾ ਕੁ ਫਰਕ ਹੈ? ਬਹੁਤ ਫਰਕ ਆਇਆ। ਦੇਖੋ, ਮੈਂ ਇੱਕ ਕਾਮਰੇਡ ਬੰਦੇ ਨੂੰ ਵਿਆਹੀ ਗਈ, ਹੈ ਨਾ। ਪਹਿਲੀ ਗੱਲ ਤਾਂ ਇਹਨਾਂ ਨੇ ਮੈਨੂੰ ਖੁੱਲ੍ਹਾ ਖੁੱਲ੍ਹਾ ਜਿਉਣਾ ਦੱਸਿਆ ਕਿਵੇਂ ਜੋਈਦਾ, ਹੈ ਨਾ। ਘੁੱਟ ਘੁੱਟ ਕੇ ਜਿਉਣਾ ਨਹੀਂ ਹੈ। ਅਤੇ ਇੱਕ ਮੈਂ ਪਹਿਲਾਂ ਡਰ ਜਿਹਾ ਨਹੀਂ ਹੁੰਦਾ ਬੱਚਿਆਂ ਨੂੰ, ਹਾਂਜੀ ਇੱਧਰ ਨਹੀਂ ਜਾਣਾ, ਇਹ ਭੂਤਾਂ ਪ੍ਰੇਤਾਂ ਟਾਈ, ਉਹ ਮੇਰਾ ਥੋੜ੍ਹਾ ਹੁੰਦਾ ਸੀਗਾ, ਹੈ ਨਾ। ਅਤੇ ਉਹ ਮੈਂ ਖਤਮ ਹੈ, ਉਹ ਮੈਨੂੰ ਕਦੀ ਵੀ ਨਹੀਂ, ਮੈਂ ਇਕੱਲੀ ਰਾਤਾਂ ਨੂੰ ਡਰਾਈਵ ਵੀ ਕਰਦੀ ਹਾਂ, ਮੈਨੂੰ ਕੋਈ ਕਦੀ ਕਿਸੇ ਚੀਜ਼ ਤੋਂ ਵੀ ਡਰ ਨਹੀਂ ਲੱਗਿਆ। ਈਵਨ ਮੈਨੂੰ ਇਹ ਵੀ ਨਹੀਂ ਹੁੰਦਾ ਵੀ ਕੋਈ ਗੱਡੀ ਅੱਗੇ ਖੜਾ ਹੋਊਗਾ ਮੈਨੂੰ ਰੋਕੂਗਾ, ਮੈਨੂੰ ਕੋਈ ਡਰ ਨਹੀਂ ਲੱਗਦਾ ਕਿਸੇ ਤੋਂ, ਕੁਛ ਵੀ ਨਹੀਂ। ਹੁਣ ਤਾਂ ਮੈਂ ਜਮੇ ਹੀ ਨਿਡਰ ਹੋ ਗਈ ਇੱਕ ਤਾਂ, ਹੈ ਨਾ। ਅਤੇ ਹੋਰ ਬਦਲਾਵ ਇਹ ਆਇਆ ਕਿ ਪਹਿਲਾਂ ਜਿਹੜਾ ਵਿਆਹ ਤੋਂ ਪਹਿਲਾਂ ਸੀ, ਉਹ ਉਹੀ ਅੰਦਰ ਹੀ ਰਹਿਣਾ, ਲੋਕ ਕੀ ਕਹਿਣਗੇ, ਉਹ ਸਾਰੀਆਂ ਚੀਜ਼ਾਂ ਸੀਗੀਆਂ। ਹੁਣ ਇਹ ਨਿਕਲ ਗਿਆ, ਹੁਣ ਆਪਣਾ ਖੁਸ਼ ਰਹੋ, ਆਪਣੇ ਮਨ ਦੀ ਕਰੋ, ਜਿਹਨੇ ਜੋ ਕਹਿਣਾ ਕਹੀ ਜਾਣਾ। ਲੋਕ ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿਣਗੇ, ਕਹਿੰਦੇ ਨੇ ਇਹ। ਔਰਤਾਂ ਨੂੰ ਤਾਂ ਸੁਣਨਾ ਹੀ ਪੈਂਦਾ, ਕੁੜੀਆਂ ਨੂੰ ਤਾਂ ਸੁਣਨਾ ਹੀ ਪੈਂਦਾ ਜੀ। ਅਤੇ ਤੁਸੀਂ ਰਾਜ ਬੱਬਰ ਜੀ ਦੇ ਨਾਲ ਵੀ ਕੰਮ ਕੀਤਾ ਹੈ, ਜੈਪ੍ਰਦਾ ਜੀ ਨਾਲ ਵੀ ਕੰਮ ਕੀਤਾ ਹੈ, ਅਤੇ ਉਹਨਾਂ ਦੇ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਉਹਨਾਂ ਨਾਲ ਮੈਂ ਭੂਤ ਅੰਕਲ ਤੁਸੀਂ ਗ੍ਰੇਟ ਓ ਫਿਲਮ ਕੀਤੀ ਸੀ, ਸੋ ਮੈਨੂੰ ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ, ਕਿਉਂਕਿ ਉਹ ਸਿਤਾਰੇ ਸੀ ਜਿਹਨਾਂ ਨੂੰ ਆਪਾਂ ਬਚਪਨ ਦੇ ਵਿੱਚ ਦੇਖਦੇ ਸੀਗੇ, ਹੈ ਨਾ। ਅਤੇ ਜਦੋਂ ਤੁਸੀਂ ਉਹਨਾਂ ਨਾਲ ਸਕਰੀਨ ਸ਼ੇਅਰ ਕਰਦੇ ਹੋ ਤਾਂ ਮਤਲਬ ਉਹ ਜਿਹੜਾ ਫੀਲ ਹੁੰਦਾ ਉਹ ਅਲੱਗ ਹੀ ਸੀਗਾ। ਅਤੇ ਮੈਂ ਉਹਨਾਂ ਨੂੰ ਮਿਲੀ, ਨਾਲ ਬੈਠੇ, ਗੱਲਾਂ ਬਾਤਾਂ ਮਾਰੀਆਂ, ਅਤੇ ਕੰਮ ਕੀਤਾ ਇਕੱਠੇ, ਖਾਣਾ ਪੀਣਾ ਇਕੱਠੇ, ਮਤਲਬ ਉਹ ਕਦੀ ਸੋਚਿਆ ਹੀ ਨਹੀਂ ਸੀਗੇ ਇਹਨਾਂ ਲੋਕਾਂ ਨਾਲ ਵੀ ਆਪਾਂ ਬੈਠਾਂਗੇ ਨਾ, ਇੱਕ ਸਟਾਰ ਵਾਲੀ ਸਟਾਰ ਫੀਲਿੰਗ ਉਹਨਾਂ ਦੀ। ਅਤੇ ਉਹਨਾਂ ਦਾ ਸੁਭਾਅ ਵੀ ਬਹੁਤ ਅੱਛਾ ਹੈ, ਸਰ ਵੀ ਬਹੁਤ ਅੱਛੇ, ਜਯਾ ਜੀ ਵੀ ਬਹੁਤ ਅੱਛੇ, ਸੋ ਕੰਮ ਕਰਕੇ ਬਹੁਤ ਵਧੀਆ ਲੱਗਿਆ। ਅਤੇ ਤੁਹਾਡੀ ਕੋਈ ਫੇਵਰੇਟ ਮੂਵੀ ਹੈ, ਤੁਹਾਡਾ ਕੰਮ ਜਿਹੜਾ ਹੋਵੇ ਤੁਹਾਨੂੰ ਬਹੁਤ ਪਸੰਦ ਹੈ ਉਸ ਮੂਵੀ ਦੇ ਵਿੱਚ? ਆਪਣਾ ਆਪਣਾ ਮੈਨੂੰ ਦਾਣਾ ਪਾਣੀ ਫਿਲਮ ਦੇ ਵਿੱਚ ਗੁਰਦੇਵ ਵਾਲਾ ਕਰੈਕਟਰ ਮੈਨੂੰ ਅੱਛਾ ਲੱਗਿਆ ਸੀ। ਹੁਣ ਯਾਰ ਮੇਰਾ ਤਿੱਤਲੀਆਂ ਵਰਗਾ ਦੇ ਵਿੱਚ ਮੈਨੂੰ ਆਪਣਾ ਕੰਮ ਅੱਛਾ ਲੱਗਿਆ। ਮੈਨੂੰ ਤੁਹਾਡੀ ਮੁਲਾਕਾਤ ਮੂਵੀ ਬਹੁਤ ਪਸੰਦ ਆਈ। ਮੁਲਾਕਾਤ ਫਿਲਮ ਮੈਂ ਕੀਤੀ ਜ਼ਰੂਰ ਹੈ, ਮੈਂ ਸੱਚੀ ਦੱਸਾਂ ਦੇਖ ਨਹੀਂ ਹੋਈ ਅਜੇ ਤੱਕ। ਅੱਛਾ, ਹਾਂਜੀ, ਉਹਨਾਂ ਨੇ ਉੱਥੇ ਅੰਮ੍ਰਿਤਸਰ PVR ਦੇ ਵਿੱਚ ਸਕਰੀਨਿੰਗ ਵੀ ਰੱਖੀ ਸੀ, ਮੈਂ ਜਾ ਨਹੀਂ ਸਕੀ ਕਿਸੇ ਕਾਰਨ ਕਰਕੇ, ਸ਼ਾਇਦ ਮੇਰਾ ਸ਼ੂਟ ਸੀਗਾ, ਬਟ ਮੈਂ ਮਿਸ ਕਰਦੀ, ਮੈਨੂੰ ਜਾਣਾ ਚਾਹੀਦਾ ਸੀਗਾ ਬਟ ਹੋ ਨਹੀਂ ਸਕਿਆ। ਅਤੇ ਗੱਲ ਇਹ ਹੈ ਮੇਰਾ ਟਾਈਮ ਨਹੀਂ ਲੱਗਿਆ, ਬਟ ਮੈਂ ਦੇਖੂੰਗੀ ਜ਼ਰੂਰ। ਬਹੁਤ ਸੋਹਣੀ ਫਿਲਮ ਹੈ ਅਤੇ ਤੁਹਾਡੀ ਐਕਟਿੰਗ ਮਾਸ਼ਾ ਅੱਲਾਹ। ਥੈਂਕ ਯੂ ਸੋ ਮੱਚ। ਤੁਸੀਂ ਰੀਸੈਂਟਲੀ ਲੰਡਨ ਗਏ ਸੀ, ਹੈ ਨਾ, ਅਤੇ ਉਹ ਟ੍ਰਿਪ ਕਿਵੇਂ ਦਾ ਰਿਹਾ? ਬਹੁਤ ਹੀ ਵਧੀਆ, ਹੈ ਨਾ। ਮੈਂ ਕਿਤੇ ਗਈ ਨਹੀਂ ਸੀਗੀ ਪਹਿਲਾਂ, ਸਿਰਫ ਮੈਂ ਦੁਬਈ, ਮੈਂ ਅਤੇ ਮੇਰੇ ਹਸਬੈਂਡ ਜਾ ਕੇ ਆਏ ਸੀਗੇ, ਅਦਰਵਾਈਜ਼ ਮੈਂ ਕਿਤੇ ਘੁੰਮਣ ਘਾਮਣ ਗਈ ਨਹੀਂ। ਅਤੇ ਮੈਨੂੰ ਥੋੜ੍ਹਾ ਜਿਹਾ ਸ਼ੌਂਕ ਵੀ ਘੱਟ ਹੀ ਸੀਗਾ, ਉਦੋਂ ਮੈਨੂੰ ਮੌਕਾ ਮਿਲਿਆ ਜਾ ਕੇ, ਵਧੀਆ ਲੱਗਿਆ। ਅਤੇ ਅਸੀਂ ਫਿਲਮ ਸ਼ੂਟ ਕੀਤੀ, ਈਵਨ ਦੋ ਕਰਕੇ ਆਈ ਹਾਂ ਮੈਂ ਤਾਂ। ਅਤੇ ਸਾਰਾ ਇੱਕ ਤਰ੍ਹਾਂ ਸਾਨੂੰ ਇਹ ਲੱਗਦਾ ਸੀ ਸਾਡੀ ਸਾਰੀ ਫੈਮਿਲੀ ਇੱਥੇ ਆਈ ਹੋਈ ਆ, ਸਾਰੇ ਇੱਕ ਦੂਜੇ ਨਾਲ, ਇੰਨਾ ਸਾਰਿਆਂ ਦਾ ਪਿਆਰ ਮੁਹੱਬਤ, ਹੈ ਨਾ, ਇੱਕ ਦੂਜੇ ਨਾਲ ਇੱਦਾਂ ਹੀ ਰਹਿੰਦੇ ਸੀ ਅਸੀਂ। ਬਹੁਤ ਵਧੀਆ, ਬਹੁਤ ਫਨ ਕੀਤਾ, ਰਿਸ਼ੀ ਮੈਮ ਹੋਣਾ ਨੇ ਵੀ ਬਹੁਤ ਜ਼ਿਆਦਾ ਜੀ। ਅਤੇ ਤੁਸੀਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਤੁਹਾਨੂੰ ਸਟਿਚਿੰਗ ਕਰਨਾ ਪਸੰਦ ਹੈ, ਪਰ ਇੰਨਾ ਬਿਜ਼ੀ ਸ਼ਡਿਊਲ ਹੋਣ ਤੋਂ ਬਾਅਦ ਤੁਸੀਂ ਕਦੋਂ ਸਿੱਖੀ ਸਟਿਚਿੰਗ ਅਤੇ ਕਿਵੇਂ ਤੁਹਾਡਾ ਇੰਟਰਸਟ ਬਣਿਆ? ਮੈਂ ਸਟਿਚਿੰਗ ਤਾਂ ਬਹੁਤ ਛੋਟੀ ਹੁੰਦੀ ਨੇ ਸਿੱਖੀ ਸੀ, 8ਵੀਂ 9ਵੀਂ ਦੇ ਵਿੱਚ ਹੋਊਂਗੀ। ਮੇਰੇ ਮੰਮੀ ਸਟਿਚਿੰਗ ਕਰਦੇ ਹੁੰਦੇ ਸੀਗੇ, ਅਤੇ ਮੰਮੀ ਨੇ ਸਾਨੂੰ ਸਿਖਾਇਆ ਦੋਵਾਂ ਭੈਣਾਂ ਨੂੰ, ਅਤੇ ਉਹ ਵੀ ਮੇਰੀ ਭੈਣ ਮੇਰੇ ਤੋਂ ਵੀ ਬਹੁਤ ਵਧੀਆ ਸਟਿਚਿੰਗ ਕਰਦੀ ਆ।
ਮੈਂ ਵੀ ਅੱਛੀ ਕਰਦੀ ਹਾਂ, ਮਤਲਬ ਉਹ ਜਿਹੜੇ ਹੁੰਦੇ ਨਹੀਂ ਵੀ ਬਰੀਕੀ ਵਾਲਾ, ਉਹ ਸਫਾਈ ਵੀ ਇੱਦਾਂ ਬਰੀਕੀ ਵਾਲੀ ਕਰਦੀ ਆ, ਉਹ ਉੱਦਾਂ ਦੀ ਆ ਨਾ। ਅਤੇ ਸਟਿਚਿੰਗ ਦੇ ਵਿੱਚ ਮੈਂ ਸਾਰੇ ਕੁਛ ਸਾਰਾ ਕੁਛ ਬਣਾ ਲੈਂਦੀ ਹਾਂ, ਸਿਰਫ ਜੈਂਟਸ ਦੇ ਕੱਪੜਿਆਂ ਤੋਂ ਬਿਨਾਂ ਆਪਣੇ ਲੇਡੀਜ਼ ਦੇ ਕੱਪੜੇ ਬਣਾ ਲੈਂਦੀ ਹਾਂ। ਅਤੇ ਮੈਂ ਜ਼ਿਆਦਾਤਰ ਕਿਸੇ ਤੋਂ ਵੀ ਸੂਟ ਸਟਿਚ ਕਰਾਵਾਂ, ਕਿਸੇ ਵੀ ਬੁਟੀਕ ਤੋਂ ਕਰਵਾਵਾਂ, ਮੈਂ ਉੱਤੇ ਮਸ਼ੀਨ ਚਲਾਉਣੀ ਚਲਾਉਣੀ ਇੱਕ ਵਾਰੀ, ਕਿਉਂਕਿ ਮੈਨੂੰ ਸਬਰ ਨਹੀਂ ਆਉਂਦਾ ਜਦ ਤੱਕ ਮੈਂ ਆਪ ਉਹਦੀ ਫਿਟਿੰਗ ਨਹੀਂ ਕਰਦੀ, ਉਹ ਮੈਂ ਹੀ ਕਰਦੀ ਹਾਂ। ਹੁਣ ਜਿੱਦਾਂ ਇਹ ਮੈਨੂੰ ਇਹ ਤਾਂ ਉੱਪਰਾ ਜਿਹਾ ਲੱਗੀ ਜਾਂਦਾ, ਇਹ ਮੈਂ ਹਜੇ ਜਾ ਕੇ ਮਸ਼ੀਨ ਫੇਰ ਨਹੀਂ ਆਈ, ਉਦੋਂ ਮੈਨੂੰ ਆਰਾਮ ਆਊਗਾ ਜਦੋਂ ਮੈਂ ਮਸ਼ੀਨ ਚਲਾਈ। ਸੋ ਸਟਿਚਿੰਗ ਮੈਂ ਕਾਫੀ ਕੀਤੀ ਆ। ਹੁਣ ਤੁਸੀਂ ਇਹ ਸ਼ੌਂਕ ਜ਼ਾਹਿਰ ਕੀਤਾ ਸਾਰੇ ਨਾਲ, ਅਤੇ ਕੀ ਐਕਸਪੈਕਟ ਕਰ ਸਕਦੇ ਹਾਂ ਆਪਾਂ, ਕੁਛ ਰਾਜ ਵੇਅਰਸ ਜਾਂ ਕੁਛ ਇੱਦਾਂ ਦਾ ਤੁਸੀਂ ਲੈ ਕੇ ਆਓ? ਨਹੀਂ ਨਹੀਂ, ਮੈਂ ਇੱਦਾਂ ਦਾ ਕੁਛ ਸੋਚਿਆ ਨਹੀਂ ਹੋਇਆ, ਮੈਂ ਜਸਟ ਆਪਣੇ ਲਈ ਸਟਿਚ ਕਰ ਲੈਂਦੀ ਹੁੰਦੀ ਹਾਂ, ਅਤੇ ਜਾਂ ਮੈਂ ਘਰਦਿਆਂ ਲਈ ਕਰ ਦਿੰਦੀ ਹੁੰਦੀ ਹਾਂ, ਆਪਣੀ ਸਿਸਟਰ ਲਈ ਕਰ ਦਿੰਦੀ ਸੀਗੀ, ਆਪਣੀ ਭਰਜਾਈ ਲਈ ਕਰ ਦਿੰਦੀ ਸੀ, ਅਦਰਵਾਈਜ਼ ਨਹੀਂ। ਅਜੇ ਮੈਂ ਹਾਂ, ਮੈਂ ਇੱਕ ਸੂਟ ਸਟਿਚ ਕਰਕੇ ਦੇਣਾ ਹੈ ਤਨੂੰ ਗਰੇਵਾਲ ਨੂੰ। ਤਨੂੰ ਨੇ ਮੈਨੂੰ ਕਿਹਾ ਹੋਇਆ ਕਿ ਤੁਸੀਂ ਦੇਣਾ ਹੈ ਮੈਨੂੰ ਸਟਿਚ ਕਰਕੇ, ਮੈਂ ਉਹਨਾਂ ਨੂੰ ਜ਼ਰੂਰ ਦੇਣਾ, ਅਦਰਵਾਈਜ਼ ਮੇਰਾ ਉੱਦਾਂ ਦਾ ਪਲਾਨ ਕੁਛ ਨਹੀਂ ਹੈ ਜੀ। ਅਤੇ ਤੁਸੀਂ ਦੱਸਿਆ ਕਿ ਤੁਹਾਨੂੰ ਡਰਾਈਵਿੰਗ ਦਾ ਸ਼ੌਂਕ ਹੈ, ਤੁਸੀਂ ਗੱਡੀਆਂ ਦਾ ਸ਼ੌਂਕ ਰੱਖਦੇ ਹੋ, ਅਤੇ ਇੱਦਾਂ ਦਾ ਕੋਈ ਗਾਣਾ ਜਿਹੜਾ ਤੁਸੀਂ, ਇੱਕ ਕੋਈ ਗਾਣਾ ਫੇਵਰੇਟ ਤੁਹਾਡਾ ਹੋਵੇ ਜਿਹੜਾ ਤੁਸੀਂ ਉੱਚੀ ਲਾ ਕੇ ਡਰਾਈਵ ਕਰਦੇ ਹੋ? ਮੈਂ ਚਮਕੀਲੇ ਦੇ ਗਾਣੇ ਬਹੁਤ ਸੁਣਦੀ ਹਾਂ ਜੀ। ਕੋਈ ਫੇਵਰੇਟ? ਸਤਿੰਦਰ ਸਰਤਾਜ ਨੂੰ ਬਹੁਤ ਸੁਣਦੀ ਹਾਂ, ਹੈ ਨਾ। ਅੱਜ ਕੱਲ੍ਹ ਮੈਂ ਰਿੱਕੀ ਖਾਨ ਨੂੰ ਬਹੁਤ ਸੁਣਦੀ ਹਾਂ। ਸੋ ਜ਼ੁਬਾਨ ਰਿੱਕੀ ਖਾਨ ਦਾ, ਉਹ ਗਾਣਾ ਬਹੁਤ ਸੋਹਣਾ ਲੱਗਦਾ ਮੈਨੂੰ ਜੀ। ਅਤੇ ਜੇ ਤੁਹਾਡੇ ਦਿਮਾਗ 'ਚ ਕੋਈ ਗੀਤ ਆ ਰਿਹਾ ਹੋਵੇ ਜੋ ਤੁਹਾਡੀ ਪਰਸਨੈਲਿਟੀ ਨੂੰ ਸੂਟ ਕਰਦਾ ਹੋਵੇ? ਐਵੇਂ ਤਾਂ ਐਵੇਂ ਨਹੀਂ, ਠੀਕ ਹੈ। ਹੁਣ ਆਪਾਂ ਛੋਟੇ ਛੋਟੇ ਕੁਐਸਚਨਸ ਪੁੱਛਾਂਗੇ, ਅਤੇ ਤੁਸੀਂ ਇਹਨਾਂ ਵਿੱਚੋਂ ਕਿਹੜਾ ਕੰਮ ਕੀਤਾ ਹੈ ਇਨ ਦੋ ਚੀਜ਼ਾਂ ਤੋਂ? ਠੀਕ ਹੈ, ਕਿਸੇ ਸ਼ਖਸ ਨੂੰ ਪਹਿਚਾਨਣ 'ਚ ਗਲਤੀ, ਜਾਂ ਕਿਸੇ ਦੀ ਐਬਸੈਂਸ ਦੇ ਵਿੱਚ ਕਿਸੇ ਸ਼ਖਸ ਦਾ ਸਟੈਂਡ ਲਿਆ ਹੋਵੇ? ਹਾਂ, ਸਟੈਂਡ ਵਾਲੀ ਗੱਲ ਜੀ। ਅਤੇ ਤੁਸੀਂ ਕਦੇ ਆਪਣੇ ਆਪ ਨੂੰ ਗੂਗਲ ਕੀਤਾ? ਹਾਂ, ਮੈਂ ਕੀਤਾ ਕੀਤਾ ਹੁਣ ਆਉਣ ਲੱਗ ਗਿਆ ਗੂਗਲ 'ਤੇ ਸਾਰਾ ਕੁਛ, ਬਹੁਤ ਕੁਛ ਆਉਣ ਲੱਗ ਗਿਆ, ਫਿਲਮੋਗ੍ਰਾਫੀ, ਇੰਨੇ ਸਾਰੇ ਇੰਟਰਵਿਊ ਆਉਣ ਲੱਗ ਗਿਆ ਜੀ। ਅਤੇ ਕੋਈ ਪੁਰਾਣੀ ਫਿਲਮ ਜਿਹਦਾ ਕਰੈਕਟਰ ਤੁਸੀਂ ਹੁਣ ਕਰਨਾ ਚਾਹੋਗੇ ਜੇ ਤੁਹਾਨੂੰ ਮੌਕਾ ਮਿਲਿਆ? ਕੋਈ ਵੀ, ਹਿੰਦੀ, ਪੰਜਾਬੀ, ਕੋਈ ਵੀ ਇੱਕ ਮੂਵੀ? ਚੰਨ ਪਰਦੇਸੀ, ਰਮਾ ਵਿਜ ਜੀ। ਅਤੇ ਇਹ ਕੁਐਸਚਨ ਬਹੁਤ ਪੁੱਛਿਆ ਜਾਂਦਾ ਪਰ ਮੈਂ ਫਿਰ ਵੀ ਪੁੱਛੂੰਗੀ, ਜੇ ਤੁਸੀਂ ਅੱਜ ਐਕਟਰ ਨਾ ਹੁੰਦੇ ਤਾਂ ਕੀ ਹੁੰਦੇ? ਤਾਂ ਮੈਂ, ਮੇਰੀ ਬੁਟੀਕ ਹੁੰਦੀ। ਹੁਣ ਵੀ ਹੋ ਸਕਦੀ ਹੈ ਮਤਲਬ ਜੀ। ਅਤੇ ਪੁਰਾਣੀ ਫਿਲਮਾਂ ਦੇ ਕੋਈ ਫੇਵਰੇਟ ਐਕਟਰੈਸ? ਮਾਧੁਰੀ। ਅੱਛਾ, ਮੈਂ ਇੱਕ ਇੰਟਰਵਿਊ 'ਚ ਸੁਣਿਆ ਸੀ ਤੁਹਾਨੂੰ ਪੰਜਾਬ ਦੀ ਮਾਧੁਰੀ ਦੀਕਸ਼ਿਤ ਵੀ ਕਹਿੰਦੇ ਹੈ। ਕਰਨਜੀਤ ਨੇ ਕਹਿ ਤਾਂ ਦਿੱਤਾ ਸੀਗਾ, ਉਮਰ ਤੋਂ ਲੱਗਦੀ ਹੈ। ਤੁਹਾਡੇ ਇੰਟਰਵਿਊਸ ਬੜੇ ਇੰਟਰਟੇਨਿੰਗ, ਓਹੋ, ਤੁਹਾਡਾ ਬੌਂਡਿੰਗ ਮਤਲਬ ਅੱਛਾ, ਬਹੁਤ ਅੱਛਾ, ਬਹੁਤ ਵਧੀਆ ਕੈਮਿਸਟਰੀ, ਬਹੁਤ ਬਹੁਤ ਵਧੀਆ। ਸਾਰੇ ਜਣੇ ਨਾ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਕਿਸੇ ਪ੍ਰੈਸ ਕਾਨਫਰੰਸ 'ਤੇ, ਤਾਂ ਸਾਰੇ ਕਹਿਣਗੇ ਦੋਵਾਂ ਨੂੰ ਇਕੱਠੇ ਲੈ ਕੇ ਕਰ ਜੀ। ਅਤੇ ਲਾਸਟ ਫਿਲਮ ਜਿਹਨੂੰ ਦੇਖ ਕੇ ਤੁਸੀਂ ਬਹੁਤ ਰੋਏ ਹੋਵੋ? ਮੋਹ ਸਕਰੀਨਿੰਗ 'ਤੇ ਵੀ ਤੁਸੀਂ ਗਏ ਸੀ ਜੀ। ਅਤੇ ਤੁਹਾਡਾ ਕੋਈ ਕੰਫਰਟ ਫੂਡ ਜੋ ਖਾ ਕੇ ਤੁਹਾਨੂੰ ਮਤਲਬ, ਜਿਸ ਦਿਨ ਪੂਰਾ ਦਿਨ ਤੁਸੀਂ ਪਰੇਸ਼ਾਨ ਹੋ ਗਏ ਹੋ ਪਰ ਸ਼ਾਮੀ ਜਾ ਕੇ ਇਹ ਖਾਣਾ? ਮੈਂ ਦਾਲ ਰੋਟੀ ਖਾਂਦੀ ਹਾਂ, ਸਿੰਪਲ। ਹਾਂ, ਸਿੰਪਲ ਜੀ। ਅਤੇ ਇੱਕ ਹੈਬਿਟ ਲੋਕਾਂ ਦੀ ਜੋ ਤੁਹਾਨੂੰ ਬਿਲਕੁਲ ਨਹੀਂ ਪਸੰਦ? ਚੁਗਲੀਆਂ ਕਰਨਾ। ਚੁਗਲੀਆਂ ਕਰਨਾ ਜੀ। ਅਤੇ ਇੱਥੇ ਸਿਲਸਿਲਾ ਸਵਾਲਾਂ ਦਾ ਖਤਮ ਹੁੰਦਾ ਹੈ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਅਤੇ ਜਾਂਦੇ ਜਾਂਦੇ ਆਪਣੇ ਅਪਕਮਿੰਗ ਪ੍ਰੋਜੈਕਟਸ ਜਾਂ ਅਪਕਮਿੰਗ ਮੂਵੀਜ਼ ਦੇ ਬਾਰੇ ਦੱਸੋ। ਆਉਣ ਵਾਲੇ ਹੈਗੇ ਨੇ 8-9 ਹੈਗੇ ਆ ਪ੍ਰੋਜੈਕਟ, ਜਿਨ੍ਹਾਂ ਦੇ ਵਿੱਚ ਸਤਿੰਦਰ ਸਰਤਾਜ ਸਰ ਦੀ ਮੂਵੀ ਹੈਗੀ ਆ ਨੀਰੂ ਬਾਜਵਾ ਨਾਲ, ਕਲੀ ਜੋਟਾ ਜੀ, ਇੱਕ ਗੁਰਨਾਮ ਭੁੱਲਰ ਦੀ ਵਲੈਤੀ ਅੰਤਰ, ਅਤੇ ਆਪਣੀ ਗੋਲ ਗੱਪੇ ਬਿੰਨੂ ਢਿੱਲੋਂ ਹੋਣਾ ਦੀ, ਅਤੇ ਜਿਹੜੀ ਮੈਂ ਹਨੀਮੂਨ ਬਾਹਰ UK ਕਰਕੇ ਆਈ ਹਾਂ ਮੂਵੀ, ਉਹ ਵੀ ਅਕਤੂਬਰ ਦੇ ਨੇੜੇ ਤੇੜੇ ਹੋਣੀ ਆ, ਅਤੇ ਅਰਜ਼ੋਈ ਕਰਕੇ ਆਈ ਹਾਂ ਉੱਥੇ, ਤੂੰ ਜੁਦਾ ਧੀਰਜ ਹੋਣਾ ਦੀ, ਧੀਰਜ ਕੁਮਾਰ, ਤੇਰਾ ਮੇਰਾ ਮਿਲਣਾ,
तेरे लिए सविताज बराड़ ते हरीश वर्मा, सो काफी सारे हैगे आ। बहुत कुछ देखने को मिलेगा, वी आर वेटिंग फॉर दैट। थैंक ते यू, ऑल द बेस्ट फॉर ऑल द मूवीज, ते थैंक रौनक यू, लाती है तुसी इस हाय हाय इंटरव्यू हाय, च। थैंक यू, नाइस थैंक यू मीटिंग सो यू। मच। थैंक यू।